काम बथेरे करे ने उन्हें रौला पा के दस तो दिता भी इतने पंजाब चा कुछ होंगे पहले तो किसी ने दसी ही नहीं उत्थे जे वोट ना पवे ना किसी तो असं चंगे हाँ जे वोट पावे कोई तो भाई जितूगे ना गोल्टी की तीवी भी आ जा करे मैं उरे पिया थी हाँ। कार चो उतरी सारे सतरी कॉल बुलाउन उठ के बगे ज्यादा बीही उन्हें हाँ ये नहीं करे मखा गड्डा खड़ा इन सतरीकाल बुलाउन कि नहीं सुडा कैप्टन ने साढ़े का अंदर पानी मन लाते ने भैन ने बादल के है जां कैप्टन के है जां कांग्रेसी है तो कहते शराब पींदा है नहीं वह शराब तो हरेक ही पी लैंदा है वह किड्डी क गल है ठेके बंद कर दे फिर इह जे माड़ी है कांग्रेस कहती सी असी तो घर घर नौकरी देती दी पेंशन भी मिलने लग गया रिटायरमेंट हो गई ना सर्विस पूरी हो गई पांच साल अकाली दल के साढ़े तीन बंदे ने पिंड च यार ये कहें भी राज करांगे 25 साल उस असी काम किए वो तो कितने नशे नुशे च निकल गया मां सरकार बीजेपी की उरे तो नहीं बनती चंद चुंद तो बसक बनती हो चंडीगढ़ जिते तो आम आदमी पार्टी वाले थे वो तो फिर दाम लाउंगे भी बोल कितना ना पैसा चाहिए आ जाओ इधर वो तो भाई हुण ना तो अकाली आ हुण ना कांग्रेस आवे हुण असी नवी सरकार देखांगे जिहड़ियां पुरानियां राजकर्ता पार्टियां जिहड़ियां झूठ दे पलंदे नाल इन तों वोटां लैंदियां आ रहियां ने उहनां दा समां हुण बीत चुक्किआ है ਸਾਡੀ ਪੂਰੀ ਸਪੋਰਟ ਹੈ ਜੀ ਸਾਡੇ ਭਗਵੰਤ ਮਾਨ ਨੂੰ ਕੈਪਟਨ ਅਰੂਸਾ ਦੇ ਬਰਾਬਰ ਬਹਿ ਕੇ ਪੀਂਦਾ ਉਹ ਪੀਂਦਾ ਨਹੀਂ ਥੋੜੇ ਇਹਦੇ ਖਿਲਾਫ ਹੈ ਧੂਰੀ ਤੋਂ ਗੋਲਡੀ ਐਮਐਲਏ ਉਹ ਉਹ ਉਹਨੇ ਕੰਮ ਕੰਮ ਕੀਤੇ ਲੋਕਾਂ ਦੇ ਉਹਨੇ ਯਾਰ ਮਾੜੇ ਮੋਟੇ ਜੇ ਕਰਤੇ ਉਹ ਬਸ ਆ ਹੁਣ ਪੰਜ ਚਾਰ ਕ ਦਿਨਾਂ ਚ ਜਾਪ ਦੀਆਂ ਫੈਕਟਰੀਆਂ ਫੂਟਰੀਆਂ ਜੀਆਂ ਲਾ ਲੀਆਂ ਇਹਦਾ ਜਾਣ ਕੇ ਕਰਦੇ ਨੇ ਜੀ ਵੋਟਾਂ ਦਾ ਗੋਲਡੀ ਨੂੰ ਪੈਣੀ ਆ ਸਾਰੀਆਂ ਹਾਂ ਝਾੜੂ ਰੱਟ ਕੇ ਝਾੜੂ ਨੂੰ ਪਾਵਾਂਗੇ ਸੱਤ ਚ ਗੜ ਕੇ ਪਾਵਾਂਗੇ ਉਹ ਸਟੇਡੀਅਮ ਬਣਾਦਾ ਬਹੁਤ ਟੌਪ ਦਾ ਜਿਤਰਾ ਮੁੰਡਾ ਖੇਡਣਾ ਤੂੰ ਜਾਣਾ ਉਹ ਖੇਡਣ ਜਾ ਰੂਣਾ ਨਾ ਨਾ ਤੂੰ ਜਾਣਾ ਜਿਤਰਾ ਮੁੰਡਾ ਜਾਂਦਾ ਹੁਣ ਗੋਲਡੀ ਜਾਵੇ ਖੇਡਣ ਤੁਸੀਂ ਜਾਣਾ ਸਿਵੇ ਕੌਣ ਜਾਊ ਨਸ਼ਾ ਤਾਂ ਖਤਮ ਹੋ ਰਿਹਾ ਜੀ ਲੱਕ ਤੋੜਨ ਦੀ ਗੱਲ ਕੀਤੀ ਸੀ ਵਧੀਆ ਤੋੜਤਾ ਜੀ ਕਿੰਨਾ ਟੁੱਟਿਆ ਕਿ ਕਾਫੀ ਟੁੱਟਿਆ ਜੀ करोड़ां पैसे तां हुण निकले उहदे भतीजे कोलों करोड़ां रुपये वो कहदा आम आदमी उही कर कर चली गल चन्नी करदा पैसे नाल मसले हल सत्तर साल हो गया बीहियां नहीं चल रही ने आ गलियां चल रही ने किता की है पंज रुपये 84 पैसे जो ढाया है रेट वो तो कहना सारे देश तो बेली सस्ती है बेलिया के दिखाव जड़ा कहने माफिया खत्म करता हो गया माफिया खत्म उत्थे हो गया हु कागजां चो रेता नहीं होया बापू जी की माहौल है भगवंत मान आ गया थोड़े हल्के च असी तो पहला भी भगवंत मान कहनी है लोगों काम किए उन्हें काम बथेरे करे ने उन्हें रौला पा के दस तो दिता भी इतने पंजाब चा कुछ पहले तो किसी ने दसी ही नहीं उत्थे पहला किसी ने नौ लिया उत्थे वो चाहे भोरा क जवाकती उन्हें आए तो दसता ना भी संस्था च भी आ कुछ है पंजाब च जिहड़े आह बादल के है जां कैप्टन के है जां कांग्रेसी है तो कहिंदे कि शराब पींदा है नहीं वह शराब तो हरेक ही पी लैंदा वह किड्डी क गल है ठेके बंद कर दे फिर इह जे माड़ी आ ठेके क्यों बनाए ने फौजां पीण नूं क्यों दिंदे ने फिर जे माड़ी चीज है यह फौजियों नूं क्यों पाउंदे ने इहदा गुणाकार चीज है यार दबाई है इक किस्म दी होर ਜਿਹੜਾ ਤੁਹਾਡੇ ਇਹਦੇ ਖਿਲਾਫ ਹੈ ਧੂਰੀ ਤੋਂ ਗੋਲਡੀ ਐਮਐਲਏ ਉਹ ਉਹਨੇ ਕੰਮ ਕੰਮ ਕੀਤੇ ਲੋਕਾਂ ਦੇ ਉਹਨੇ ਯਾਰ ਮਾੜੇ ਮੋਟੇ ਜੇ ਕਰਤੇ ਆ ਬਸ ਆ ਹੁਣ ਪੰਜ ਚਾਰ ਕ ਦਿਨਾਂ ਚ ਜਾਪ ਦੀਆਂ ਫੈਕਟਰੀਆਂ ਫੂਟਰੀਆਂ ਜੀਆਂ ਲਾ ਲੀਆਂ ਅੱਛਾ ਹੋਰ ਇਟਾਂ ਉਟਾਂ ਜੀਆਂ ਦੀਆਂ ਵਧੀਆ ਬਣਾ ਗਿਆ ਆਪ ਦਾ ਪੈਸਾ ਉਹ ਹੋਰ ਹੈ ਜੀ ਜਗਾ ਦੂਗਾ ਰੱਬ ਕਾ ਧੂਰੀ ਜਗਾ ਦੂਗਾ ਨਾ ਪਿਆ ਹੈ
ਹੁਣ ਮਤਲਬ ਉਹਨੇ ਤਾਂ ਆਪ ਦਾ ਆਈ ਨਹੀਂ ਰਿਹਾ ਸਾਡੇ ਤਾਂ ਆਪ ਨਹੀਂ ਆਇਆ ਉਰੇ ਉਰੇ ਤਾਂ ਘਰ ਵਾਲੀ ਹੋਉਂਦੀ ਆ ਆ ਵੀ 10 ਵਾਰੀ ਲਿਆਂਦੀ ਪੰਚਾਇਤ ਨੇ ਉਰੇ ਗੋਲਟੀ ਦੀ ਤੀਵੀਂ ਵੀ ਆ ਜਾ ਕਰੇ ਮੈਂ ਉਰੇ ਪਿਆ ਸੀ ਹਾਂ ਕਾਰ ਚੋਂ ਉਤਰੀ ਸਾਰੇ ਸਤਰੀ ਕਾਲ ਬਲਾਉਂਡ ਉੱਠ ਕੇ ਬਾਗੇ ਹਾਂਜੀ ਜਦਾ ਵੀਹੀ ਨੂੰ ਉਹਨੇ ਹਾਂ ਇਹ ਨਹੀਂ ਕਰਿਆ ਮਖਾ ਗੱਡਾ ਖੜਾ ਇਹਨੂੰ ਸਤਿ ਸ਼੍ਰੀ ਅਕਾਲ ਬੁਲਾਉਣ ਕਿ ਨਹੀਂ ਤੁਹਾਡਾ ਸਹੀ ਗੱਲ ਕਿ ਨਹੀਂ ਵੀ ਤੁਹਾਡਾ ਕੀ ਕੰਮ ਖੜਾ ਯਾਰ ਆਈ ਇਹ ਜਾਣ ਦੇ ਇਹਨੂੰ ਡੰਡੀ ਜਿਹੜੀ ਇਹ ਕਹਿੰਦੇ ਸੀ ਕਾਂਗਰਸ ਕਹਿੰਦੀ ਘਰ ਘਰ ਨੌਕਰੀ ਦੇਣੀ ਮਿਲੀ ਆ ਕਿਸੇ ਨੂੰ ਉਹ ਤਾਂ ਸਾਰਿਆਂ ਨੂੰ ਇਹ ਮਿਲੀ ਹੋਈ ਆ ਸਾਨੂੰ ਆਹਦੇ ਡਾਂਸ ਖੇਡਦੇ ਪੈਨਸ਼ਨ ਤਾਂ ਸਾਡੀ ਕਾਹਨੂੰ ਲੱਗਦੀ ਆ ਸਾਡੀ ਪੈਨਸ਼ਨ ਨਹੀਂ ਪੈਨਸ਼ਨ ਲਾ ਗਈ ਨੌਕਰੀ ਤੋਂ ਰਿਟਾਇਰ ਹੋ ਗਿਆ ਹੁਣ ਤੁਸੀਂ ਹੋਰ ਪੈਨਸ਼ਨ ਹੋ ਗਏ ਪਹਿਲਾਂ ਬਿਜਲੀ ਬੁਜਲੀ ਫਸਲ ਵਿਕਦੀ ਕਰੀ ਵਧੀਆ ਪਹਿਲਾਂ ਜਦ ਕਾਂਗਰਸ ਦਾ ਰਾਜ ਸੀ ਪਹਿਲਾਂ ਬਾਦਲ ਕਿਹਾ ਨੇ ਮੇਰੇ ਚੱਪਲਾਂ ਬੱਟੇ ਖੰਡ ਵਿੱਚ ਵਿਕਿਆ ਕੇ ਫਸਲ ਵਿਕਣ ਨਹੀਂ ਦਿੰਦੇ ਅਤੇ ਇੱਕ ਚੱਪਲੀਆਂ ਬੱਟੇ ਖੰਡ ਦੇਤੀ ਇੱਥੇ ਪਿੰਡ 'ਚ ਬਾਦਲ ਕੇ ਜਿੱਤਿਆ ਅਤੇ ਲੋਕਾਂ ਨੇ ਇਕੱਠੇ ਹੋ ਕੇ ਸੁਖਬੀਰ ਤਾਂ ਕਹਿੰਦਾ ਰਾਜ ਕਰਾਂਗੇ 25 ਸਾਲ ਹਜੇ ਕਹ ਤੂੰ ਮੈਂਬਰ ਬਣ ਕੇ ਦਿਖਾਈ ਤੂੰ ਰਾਜ ਕਰੂ ਉਹਨੂੰ ਮੈਂਬਰੀ ਦੀਆਂ ਵੋਟਾਂ ਨਹੀਂ ਪੈਂਦੀਆਂ ਯਾਰ ਰਾਜ ਕਰਨਾ ਸੌਖਾ ਆ ਕਿਤੇ ਸੌਖੇ ਸੁਖਬੀਰ ਕਹਿੰਦੇ ਵੀ ਧੂਰੀ ਵਾਲਿਆਂ ਦੇ ਵੀ ਮੈਂ ਭਗਵੰਤ ਮਾਨ ਦੇ ਖਿਲਾਫ ਹੋਣਾ ਫਿਰ ਫਿਰ ਵੀ ਨਹੀਂ ਪਾਉਂਦੇ ਅਸੀਂ ਤਾਂ ਭਗਵੰਤ ਮਾਨ ਨੂੰ ਹੀ ਪਾਵਾਂਗੇ ਯਾਰ ਹਾਂ ਪੱਕਾ ਆਇਨ ਪਹਿਲਾਂ ਵੀ ਪਾਈ ਗਿਆ ਅਸੀਂ ਤਾਂ 15,000 ਰੁਪਈਆ ਲੱਭੋਂ ਖਰਚ ਕਰਿਆ ਸੀ ਆਹ 3 ਬੰਦੇ ਤੇ ਅਸੀਂ ਜੱਸੀ ਸੇਖੋਂ ਵਕਤ ਅਸੀਂ 3 ਟੈਂਪੂ ਗੋਲਟੀ ਦੀ ਬਹੂ ਜਿੱਧਰ ਨੂੰ ਜਾਂਦੀ ਮਾਗਰੇ ਲਾਮ ਦੇ ਟੈਂਪੂ ਝਾੜੂ ਵਾਲਾ ਮਾਗਰੇ ਟੈਂਪੂ ਝਾੜੂ ਵਾਲਾ ਹਾਂ ਕਰਤਾਰ ਵਾਲਾ ਗਾਣਾ ਜਾਤੀ ਉਹਦਾ ਉਹੀ ਚੱਲੀ ਜਾਂਦਾ ਸੀ ਸਾਡਾ ਹਰ ਵਕਤ ਦਸ ਭੈਣੇ ਕਰਤਾਰੋ ਵੋਟਾਂ ਕਿਹਨੂੰ ਪਾਵੇਂਗੀ ਇਹ ਚੱਲਦਾ ਹੁੰਦਾ ਇਹਦੀ ਧੀ ਭਗਵੰਤ ਮਾਨ ਦੀ ਧੀ ਭਗਵੰਤ ਮਾਨ ਦਾ ਜਿਹੜਾ MP ਦੇ ਤੌਰ ਤੇ ਸਾਰਾ ਤੁਸੀਂ ਕੰਮ ਕਾਰ ਦੇਖਿਆ ਉਹ ਠੀਕ ਸੀ ਉਹ ਬਹੁਤ ਵਧੀਆ ਗਾ ਬਹੁਤ ਵਧੀਆ ਮਤਲਬ ਮੈਂ ਤੈਨੂੰ ਦੱਸਦਾ ਇੱਥੇ ਬਜ਼ੁਰਗ ਆ ਇੱਕ ਇਹਦਾ ਚਾਚਾ ਉਹਦੀ ਨੂੰਹ ਬਿਮਾਰ ਤੀ ਹੈ ਨਾਲੇ ਉਹ ਅਕਾਲੀਆਂ ਨੂੰ ਵੋਟ ਪਾਉਂਦਾ ਬੰਦਾ ਸ਼ੁਰੂ ਦਾ ਠੀਕ ਹੈ ਦਿੱਲੀ ਉਹਦਾ ਆਪਰੇਸ਼ਨ ਕਰਾਇਆ 2 ਲੱਖ ਰੁਪਈਆ ਭਗਵੰਤ ਮਾਨ ਨੇ ਦਬਾਤਾ ਉਹਨੂੰ ਉਹ ਬੰਦਾ ਕਦ ਗੁਣ ਭੁੱਲੂਗਾ ਹੈ ਨਾ ਕਿਸੇ ਨੇ ਨਹੀਂ ਸਾਲੇ ਨੇਠਿਆਂ ਨਹੀਂ ਦਬਾਈ ਹੋਰ ਕੋਈ ਦਬਾਉਂਦਾ ਹੋਰ ਹੈ ਨਾ ਕਰਕੇ ਕੰਮ ਬਹੁਤ ਔਖਾ ਜੀ ਕਰਕੇ ਦਿਖਾਵੇ 36,000 ਮੁਲਾਜ਼ਮ ਪੱਕੇ ਕਰਤੇ ਬਿਜਲੀ ਦੇ ਬਿੱਲ ਮਾਫ ਕਰਤੇ ਕੌਣ ਕਰਤੇ ਯਾਰ ਬਿੱਲ ਕਿੱਥੇ ਮਾਫ ਕਰਤੇ ਡਬਲ ਹੋ ਗਏ ਸਮਕਾ ਅਗਲੇ ਨੇ ਭਰਿਆ ਨੀ ਵੀ ਮਾਫ ਹੋਊਗਾ ਉਹ ਦੂਰੇ ਹੋ ਗਏ ਭਗਵੰਤ ਮਾਨ ਆ ਗਿਆ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਰਹੀ ਉਹ ਸਕਿਉਰਟੀਆਂ ਜ਼ਬਤ ਕਰਾਊ ਇਹਨਾਂ ਨੇ ਹਾਂ ਗੋਲਡ ਏਰੀਆ ਵੀ ਕਰਾਊਗਾ ਜਮਾਨਤਾ ਹਾਂ ਜਮਾਨਤਾ ਜ਼ਬਤ ਕਰੋ ਅੱਛਾ ਪੂਰਾ ਜਿਹੜਾ ਦੂਜੀਆਂ ਪਾਰਟੀਆਂ ਕਹਿੰਦੇ ਸ਼ਰਾਬ ਪੀਂਦਾ ਕਿਹੜਾ ਨਹੀਂ ਸ਼ਰਾਬ ਪੀਂਦਾ ਕਿਹੜਾ ਨਹੀਂ ਦੂਜੀਆਂ ਪਾਰਟੀਆਂ ਪੀਂਦੇ ਨਹੀਂ ਅਕਾਲੀ ਪੀਂਦੇ ਨਹੀਂ ਉਹ ਗਾਤਰੇ ਪਾ ਕੇ ਥੱਲੇ ਕਰ ਲੈਂਦੇ ਨੇ ਸ਼ਰਾਬਾਂ ਪੀ ਕੇ ਅਕਾਲੀਆਂ ਦੀਆਂ ਜਦੋਂ ਰੈਲੀਆਂ ਹੋ ਰਹੀਆਂ ਉਹਨਾਂ ਦੀਆਂ ਤਾਂ ਬੱਸਾਂ 'ਚੋਂ ਬੋਤਲਾਂ ਨਿਕਲਦੀਆਂ ਨੇ ਅੰਗਰੇਜ਼ੀ ਦੀਆਂ ਲੋਕ ਕਹਿੰਦੇ ਅਕਾਲੀ ਪੀਂਦੇ ਨਹੀਂ ਹੈਗੇ ਹੈ ਦੇਖ ਲਓ ਕੈਪਟਨ ਅਰੂਸਾ ਦੇ ਬਰਾਬਰ ਬਹਿ ਕੇ ਪੀਂਦਾ ਉਹ ਪੀਂਦਾ ਨਹੀਂ ਉਹ ਤਾਂ ਗੱਲਾਂ ਮਾਰਕ ਨਾਲ ਆਮ ਆਦਮੀ ਕਾਹਦਾ ਉਹ ਕਰੋੜਾਂ ਦੇ ਤਾਂ ਕਰੋੜਾਂ ਪੈਸੇ ਤਾਂ ਹੁਣ ਨਿਕਲੇ ਉਹਦੇ ਭਤੀਜੇ ਕੋਲੋਂ ਕਰੋੜਾਂ ਰੁਪਏ ਉਹ ਕਾਹਦਾ ਆਮ ਆਦਮੀ ਉਹ ਤਾਂ ਕਹਿੰਦੇ ਰੇਤੇ ਵਾਲੇ ਨੂੰ ਵਾਰਨਿੰਗ ਆ ਮੇਰੀ ਵੀ ਰੇਤੇ ਵਾਲੇ ਹੁਣ ਮੇਰੇ ਕੋਲ ਆ ਰੇਤਾ ਹੁਣ ਕਿਹੜਾ ਸਸਤਾ ਹੋ ਗਿਆ ਰੇਤਾ ਹੁਣ ਕਹੀ ਆ 5 ਰੁਪਏ ਵਿੱਚੋਂ 5 ਰੁਪਏ ਵਿੱਚੋਂ ਕਿਹੜਾ ਸਸਤਾ ਹੋ ਗਿਆ ਉਹੀ ਰੇਟ ਆ ਹੁਣ ਵੀ ਉਹੀ ਰੇਟ ਆ
माफिया खत्म करता हो गया माफिया खत्म उथे हो गया कागजां चोरी तो नहीं होया कागजां च हो गया होगा मैं मानदा कैप्टन अमरिंदर सिंह दे किवें देखदे सारे कम धंदे नूं हुण बीजेपी च नाल जुड़ गए ਪਹਿਲਾਂ ਰਾਤੀ ਸਵਾਹ ਜਿਹੀ ਜੀ ਉਹੀ ਜੀ ਹੁੰਦਾ ਦੂ ਬੀਜੇਪੀ 'ਚ ਜਾ ਕੇ ਕੀ ਕਰੂਗਾ ਉਹ ਬੀਜੇਪੀ ਵਾਲਿਆਂ ਨੂੰ ਵੋਟਾਂ ਮਤਲਬ ਕੀ ਮਾਹੌਲ ਆ ਪਿੰਡਾਂ 'ਚ ਬੀਜੇਪੀ ਵੀ ਲੱਗ ਇਲੈਕਸ਼ਨ ਲੜ ਰਹੀ ਹੈ ਵੀ ਪੰਜ ਚਾਰ ਬੰਦੇ ਹੋਣਗੇ ਕਿਤੇ ਬਾਣੀਆਂ ਬੂਣੀਆਂ ਕੋਈ ਸਾਡੇ ਪਿੰਡ 'ਚ ਤਾਂ ਨਹੀਂ ਹੈਗੀ ਮੈਨੂੰ ਲੱਗਦਾ ਕਦੀ ਵੀ ਵੋਟ ਬੀਜੇਪੀ ਜਾਣੀ ਸਰਕਾਰ ਬਣਾ ਰਹੇ ਹਾਂ ਅਸੀਂ ਉਹ ਊ ਮੁੱਲ ਲੈ ਲੈਣਗੇ ਇਹਨਾਂ ਨੂੰ ਜਿਹੜੇ ਜਿੱਤਣਗੇ ਉਹਨਾਂ ਨੂੰ ਚੁੰਦ ਤੇ ਨਾ ਬਣਦੀ ਹੋਵੇ ਮਾ ਸਰਕਾਰ ਬੀਜੇਪੀ ਦੀ ਉਰਤ ਤਾਂ ਨਹੀਂ ਬਣਦੀ ਚੰਦ ਚੁੰਦ ਤੇ ਵਿਸਾਖ ਬਣਦੀ ਹੋਵੇ ਹੁਣ ਉਹਨਾਂ ਨੇ ਬਣਾ ਲਈ ਚੰਡੀਗੜ੍ਹ ਜਿੱਤੇ ਤਾਂ ਆਮ ਆਦਮੀ ਪਾਰਟੀ ਵਾਲੇ ਤੇ ਉਹ ਤਾਂ ਫਿਰ ਦਾਮ ਲਾਉਣਗੇ ਵੀ ਬੋਲ ਕਿੱਤਾ ਨਾ ਪੈਸਾ ਚਾਹੀਏ ਆ ਜਾਓ ਇੱਧਰ ਐਸੇ ਕਰਨਗੇ ਨਾ ਸਰਕਾਰ ਤਾਂ ਬਣਾਉਣਗੇ ਉਹ ਪੈਸੇ ਨਾਲ ਕਿ ਨਹੀਂ ਪੈਸੇ ਨਾਲ ਬਣਾਉਣਗੇ ਹਾਂ ਸਿੱਧੇ ਮੱਥੇ ਨਹੀਂ ਉਹੀ ਮੈਦਾਨ ਚਾ ਕੇ ਵੀ ਬਣਾ ਲੈਣਗੇ ਮੈਦਾਨ ਚਾ ਕੇ ਕਿਵੇਂ ਬਣਾ ਲੈਣਗੇ ਸੰਗਰੂਰ ਵਾਲਿਆਂ ਨੇ 2014 ਦੇ ਵਿੱਚ ਵੀ ਉਦੋਂ ਪੂਰਾ ਦੇਸ਼ ਇੱਕ ਪਾਸੇ ਸੀ ਉਦੋਂ ਭਗਵੰਤ ਜੀਤਾ ਆ 2019 ਦੇ ਵਿੱਚ ਵੀ ਸਾਰੇ ਪੰਜਾਬ 'ਚੋਂ ਆਮ ਆਦਮੀ ਪਾਰਟੀ ਨੂੰ ਸਿਰਫ ਇੱਕ ਸੰਗਰੂਰ ਵਾਲਿਆਂ ਨੇ ਦਿੱਤੀ ਐਤਕੀ ਸੰਗਰੂਰ ਵਾਲੇ ਫਿਰ ਭਗਵੰਤ ਮਾਨ ਤੇ ਆ ਹੋਰ ਪੂਰੇ ਹੈਨ ਪੂਰੇ ਪੂਰੇ ਸਿਰੇ ਜਾਊ ਕਹਾਣੀ ਸਿਰੇ ਜਾਊ ਕੀ ਗੱਲ ਇਹਦੀ ਤਾਂ 100% ਹੈ ਜਿੱਤਾ ਹੋਰ ਜੇ ਪਾਰਟੀ ਚੋਂ 5-7 ਮਗਰ ਰਹਿ ਜਾਣ ਉਹ ਕਹਿ ਨਹੀਂ ਸਕਦੇ ਵੀ ਸਰਕਾਰ ਨਾ ਬਣੇ ਅਕਾਲੀ ਦਲ ਦਾ ਇੱਥੇ ਕਿਵੇਂ ਆ ਅਕਾਲੀ ਦਲ ਦੇ ਸਾਡੇ 3 ਬੰਦੇ ਨੇ ਪਿੰਡ 'ਚ ਯਾਰ ਠੀਕ ਹੈ ਹਾਂ ਤਿੰਨੇ ਨੇ ਉਹ ਠੀਕ ਹੈ ਹੋਰ ਕੋਈ ਨਹੀਂ ਹੋਰ ਨਹੀਂ ਕੋਈ ਜਾਂਦਾ ਹੈਗਾ ਤੇ ਆਮ ਆਦਮੀ ਨਾ ਇਹਦੇ ਨਾਲ ਤਾਂ ਸਾਰੀ ਨੇ ਆ ਜਿੰਨੇ ਖੜੇ ਨੇ ਆਮ ਆਦਮੀ ਨੇ ਸਾਰੇ ਵੀ ਇਹਨੇ ਜਿੰਨੇ ਖੜੇ ਨੇ 90% ਭਗਵੰਤ ਮਾਨ ਦੇ ਨਾਲ ਜਿਹੜੇ ਉਹਨੇ ਖੜੇ ਸੀ ਹਾਂ ਪੁੱਛ ਲਓ ਸਾਰਿਆਂ ਨੂੰ ਵੀ ਝਾੜੂ ਨੂੰ ਇਹਨੂੰ ਕਾਂਗਰਸ ਨੂੰ ਕੋਲ ਵੋਟ ਪਾਊ ਅਕਾਲੀਆਂ ਨੂੰ ਕੌਣ ਪਾਊ ਬਾਪੂ ਆਓ ਹੁਣ ਬਾਜੀ ਫੇਰ ਲਾਣੀਆਂ ਤਾਂ ਮਾੜਾ ਜਿਹਾ ਕਰ ਲਈਏ ਗੱਲਾਂ ਬਾਤਾਂ ਪੁੱਛੋ ਪਰ 2500 ਦਾ ਤੇਲ ਫੂਕਿਆ ਤੇ ਭਗਵੰਤ ਮਾਨ ਦੇ ਟਰੈਕਟਰ ਲੈ ਕੇ ਅਜੇ ਕਹਿੰਦੇ ਵੀ ਹੋਰ ਨੂੰ ਪਾਊ ਵੋਟ ਅਸੀਂ ਤਾਂ ਭਗਵੰਤ ਮਾਨ ਨੂੰ ਹੀ ਪਾਵਾਂਗੇ ਭਗਵੰਤ ਨੂੰ ਪਾਵਾਂਗੇ ਹਾਂ ਤੇ ਉਹਨੇ ਕੰਮ ਕੀਤਾ ਉਹਨੇ ਕੰਮ ਕਰਦਾ ਹੈਗਾ ਆਹ ਦੂਈਆਂ ਹੀ ਗੌਰਮੈਂਟਾਂ ਨਹੀਂ ਕਰਨ ਦਿੰਦੀਆਂ ਉਹਨੂੰ ਨੌਕਰੀ ਕਹਿੰਦੇ ਦਿੱਤੀ ਅਸੀਂ ਨਾ ਕਿਸੇ ਨੂੰ ਨਹੀਂ ਮਿਲੀ ਉਹ ਤਾਂ ਕਹਿੰਦੇ ਮਿਲੀ ਹੈ ਨਾ ਨਾ ਕਿਸੇ ਨੂੰ ਨਹੀਂ ਮਿਲੀ ਕੀ ਲੱਗਦਾ ਕੀ ਹੈ ਪੰਜਾਬ 'ਚ ਕੀ ਲੱਗਦਾ ਵੀ ਜਿਹੜੇ ਕਾਂਗਰਸੀ ਹੈ ਅਕਾਲੀ ਵੀ ਕਹਿੰਦੇ ਅਸੀਂ ਸਰਕਾਰ ਕਾਂਗਰਸ ਆ ਗਈ ਅਕਾਲੀ ਅੱਗੇ ਅਕਾਲੀ ਆ ਕੇ ਕਾਂਗਰਸ ਬਾਗੀ ਤਾਂ ਹੁਣ ਤਾਂ ਇਹ ਹੀ ਰਹੇਗਾ ਹੁਣ ਬਦਲੂਗਾ ਮਾਲ ਹੁਣ ਤਾਂ ਬਦਲੂ ਪੱਕਾ ਅੱਛਾ ਸੰਗਰੂਰ ਵਾਲਿਆਂ ਨੇ ਪਹਿਲਾਂ ਵੀ ਜਿਤਾਇਆ ਸੀ ਹੁਣ ਫਿਰ ਜਿਤਾਉਣਗੇ ਜਿਤਿਆਵਾਂਗੇ ਅਸੀਂ ਨਾਲ ਹਾਂ ਸੰਗਰੂਰ ਦੇ ਸਾਡਾ ਨਹੀਂ ਕਸੂਰ ਜ਼ਿਲ੍ਹਾ ਸੰਗਰੂਰ ਉਹੀ ਗੱਲ ਹੈ ਦੂਜੀਆਂ ਪਾਰਟੀਆਂ ਦਾ ਕਰਪਸ਼ਨ ਵਧਾਈ ਹੈ ਜਿੰਨੀ ਕਾਂਗਰਸ ਚ ਵੀ ਕਰਪਸ਼ਨ ਹੋਈ ਹੈ ਕਿਸੇ ਦਫ਼ਤਰ ਚ ਵਗ ਜਾਓ ਪੈਸੇ ਬਿਨਾਂ ਕੋਈ ਗੱਲ ਨੀ ਕਰਦਾ ਅਕਾਲੀਆਂ ਦੇ ਵੀ ਇਹੀ ਮੁਰੋਂ ਵੀ ਕਰਪਸ਼ਨ ਦੀ ਹੁਣ ਪਬਲਿਕ ਜਿਹੜੀ ਚਾਹੁੰਦੀ ਹੈ ਬਦਲਾਓ ਚਾਹੁੰਦੀ ਹੈ ਬਦਲਾਓ ਇਹੀ ਹੈ ਵੀ ਆਮ ਆਦਮੀ ਪਾਰਟੀ ਆਊਗੀ ਤਾਂ ਜਨਤਾ ਦਾ ਕੋਈ ਕਹਿੰਦੇ ਟੱਕਰ ਮਜ਼ਬੂਤ ਹੈ ਟੱਕਰ ਮਜ਼ਬੂਤ ਹੈ ਟੱਕਰ ਅਜੇ ਕੋਈ ਐਡੀ ਮਜ਼ਬੂਤ ਨਹੀਂ ਹੈਗੀ ਕੌਣ ਅੱਗੇ ਜਾ ਰਿਹਾ ਅੱਗੇ ਤਾਂ ਭਗਵੰਤ ਮਾਨ ਹੀ ਹੈ ਅੱਗੇ ਭਗਵੰਤ ਪੂਰੀ ਤਰ੍ਹਾਂ ਭਗਵੰਤ ਮਾਨ ਜਾਊਗਾ ਪੱਕੇ ਜਿਹੜੇ ਚੰਨੀ ਸਾਹਿਬ ਨੇ ਕੰਮ ਕੀਤੇ ਫਿਰ ਉਹ ਕੰਮਾਂ ਦਾ ਕੰਮ ਕਿਹੜਾ ਕੀਤਾ ਚੰਨੀ ਸਾਹਿਬ ਨੇ ਉਹ ਕਹਿੰਦੇ ਮਸਲੇ ਹੀ ਸਾਰੇ ਹੱਲ ਕਿੱਥੇ ਕਿੱਥੇ ਨੇ ਪੈਸੇ ਦੇ ਮਸਲੇ ਕੀਤੇ ਉਹਨਾਂ ਨੇ ਪੈਸੇ ਦੇ ਮਸਲੇ ਕੀਤੇ ਨੇ ਕਾਗਜ਼ ਕਹਿੰਦੇ ਘਰ ਘਰ ਚੱਲੀ ਗੱਲ ਚੰਨੀ ਕਰਦਾ ਮਸਲੇ ਹੱਲ ਆ ਉਹੀ ਘਰ ਘਰ ਚੱਲੀ ਗੱਲ ਚੰਨੀ ਕਰਦਾ ਪੈਸੇ ਨਾਲ ਮਸਲੇ ਹੱਲ ਬਸ ਆਹੀ ਗੱਲ ਆਹੀ ਗੱਲ ਪੈਸੇ ਨਾਲ ਮਸਲੇ ਹੱਲ ਕਰਦਾ ਪੈਸੇ ਨਾਲ ਮਸਲੇ ਪੈਸੇ ਨਾਲ ਕਰਦਾ ਕਿਵੇਂ ਲੱਗਦਾ ਜੀ ਮਾਹੌਲ ਤੁਹਾਡੇ ਧੂਰੀ ਦੇ ਵਿੱਚ ਪਿੰਡ ਨਾਲ ਹੀ ਆਪਾਂ ਦੁਬਾਰਾ ਫਿਰ ਕਟਾਉਣੀ ਨੇ ਸਾਡੇ ਪਿੰਡ ਨੇ ਇਸ ਕਰਕੇ ਅਸੀਂ ਭਗਵੰਤ ਮਾਨ ਨੂੰ ਵੋਟ ਪਾਵਾਂਗੇ ਬਦਲਾਅ ਚਾਹੁੰਦੇ ਲੋਕ ਬਦਲਾਅ ਹੋਊਗਾ
बहुत वधिया होगा। जिहड़े काम कहिंदे आ वी कांग्रेस ने कीते फिर कांग्रेस दे कम्मां ते मोहर नहीं लगदी। मैं तां पिंड च घट ही रहा, देखिया नहीं कोई पिंड च कम होया। अच्छा जी, ते बाहर बाहर बूर वेंदे होंगे? बाहर तो साडे पासे दा कहिंदे वी इधर दा हो नहीं गया, कहिंदे वी पैसा ज्यादा लगू तां इधर दा जवाब दे गए ते जवाब दे गए। हां, मैं गुजरात च बोलटी दे घर वाली आई थी, कहिंदी वी इहदा मेरे बस तो बाहर आ कम। बस तो बाहर आ? हाँ। बाबा हुण मैनूं आए दस भी माहौल हुण सारे घूम घम पता कर दोगे, संगरूर च माहौल किवें आ? संगरूर च बहुत वधिया, सारे वधिया माहौल है, इहो जी गल नहीं, एक नंबर च है माहौल, एक नंबर ते है। ਜਿਹੜੇ ਫਿਰ ਜਿਹੜੇ ਕਹਿੰਦੇ ਵੀ ਰਾਜ ਕਰਾਂਗੇ 25 ਸਾਲ ਅਸੀਂ ਕੰਮ ਕੀਤੇ, ਉਹ ਤਾਂ ਕਿਤੇ ਨਸ਼ੇ ਨੁਸ਼ੇ 'ਚ ਨਿਕਲ ਗਿਆ, ਨਸ਼ੇ ਨੁਸ਼ੇ 'ਚ ਹੋ ਗਈ ਗੱਲ, ਉਹ ਕਿਤੇ ਹੋਣੀ ਹੈ, ਕਾਨੂੰ ਹੈ ਉਹ ਤਾਂ ਵੱਧ ਬੁੱਧ ਕਿਤੇ ਚਾੜਿਆ ਹੋਇਆ ਤੀ ਚਮਚਾ। ਅੱਛਾ ਵੀਰ ਜੀ, ਇੱਕ ਗੱਲ ਦੱਸੋ, ਜਦ ਵੀ ਸਰਪੰਚ 'ਚ ਨਵਾਂ ਆਉਂਦਾ 5 ਸਾਲਾਂ ਬਾਅਦ ਇਕੱਲੀਆਂ ਗਲੀਆਂ ਨਾਲੀਆਂ ਹੀ ਬਣਾਉਂਦੇ ਨੇ, ਹੈਂ, ਕਦੇ ਕਿਸੇ ਬਾਰੇ ਸੋਚਿਆ? ਸੋਚਿਆ ਕਦੇ ਕਰੇ ਬਾਰੇ? ਇਕੱਲੀਆਂ ਗਲੀਆਂ ਨਾਲੀਆਂ, ਗਲੀਆਂ ਨਾਲੀਆਂ, ਪਾਣੀ ਪਿੰਡ ਦਾ ਫੇਰ ਨਹੀਂ ਨਿਕਲਦਾ। ਸਾਡੇ ਪਿੰਡ ਪਾਰਕ ਬਣਾਇਆ, ਉਹ ਬਣਾਤਾ ਪਿੰਡ ਤੋਂ ਬਾਹਰੇ, ਉਹਦਾ ਕੋਈ ਉਹ ਖੇਡਣ ਬੱਚਿਆਂ ਨੂੰ ਕੀ ਵਿਆ ਹੈ, ਜੇ ਪਾਰਕ ਪਿੰਡ ਦੇ ਪਚਾਲੇ ਵਧਾਉਂਦਾ ਕਿਤੇ ਹੀ ਬਣਾਉਂਦਾ, ਬੱਚੇ ਖੇਡ ਵੀ ਸਕਦੇ, ਠੀਕ ਆ ਜੀ। ਉਹਦਾ ਪਾਰਕ ਘਰ ਮੂਹਰੇ ਬਣਾਤਾ, ਉਸੇ ਦਾ ਹੀ ਪਾਰਕ ਆ, ਐਡਾ ਕੁ ਦਾ ਪਾਰਕ ਆ ਉਹ, ਕਿ ਨਹੀਂ ਇੰਨਾ ਕੁ ਪਾਰਕ ਆ ਉਹ, ਕਿਸੇ ਦੀ ਕੰਧ ਨਾਲ ਬਣਾਤਾ, ਉਹਦੇ ਜਵਾਕ ਹੀ ਖੇਡ ਜਾਂਦੇ ਨੇ, ਸਾਡੇ ਬੱਚੇ ਉੱਥੇ ਕਿੱਥੇ ਜਾਣਗੇ? ਕੈਪਟਨ ਸਾਹਿਬ ਕਹਿੰਦੇ ਆ ਮੈਂ ਪੂਰੇ ਪੰਜਾਬ 'ਚ 92% ਕੰਮ ਕਰਤੇ। ਉਹ ਕਾਹਨੂੰ ਸਾਡੋਂ ਗਾਲਾਂ ਨਾ ਕਢਾ ਦੀ ਉਹਨੂੰ, ਕਹਿੰਦੇ 92% ਕੰਮ ਕਰਤੇ, ਕੋਈ ਨਹੀਂ 92% ਨਾ ਕੰਮ, ਸਾਡੇ ਤਾਂ ਅੰਦਰ ਪਾਣੀ ਮਣ ਲਾਤੇ ਨੇ ਕੈਪਟਨ ਨੇ, ਜਮਾਂ ਸਾਡੇ ਪਿੰਡ ਦੇ ਆਪਾਂ ਸਾਰਿਆਂ ਦੇ ਸਰਪੰਚ ਨੇ, ਮੈਂ ਸਿੱਧੀ ਗੱਲ ਦੱਸਦਾ, ਗੋਲਡੀ ਦਾ ਵੀ ਉਹ ਆ, ਹਾਂ ਸਾਡੇ ਅੰਦਰ ਪਾਣੀ ਵੜ ਰਿਹਾ, ਹਾਂ ਜਾ ਕੇ ਦਿਖਾ ਸਕਦਾ ਜਮਾਂ, ਜੇ ਨਾ ਊਂ ਵੀ ਇੱਕ ਮਿੰਟ ਵੀਰ, ਇੱਕ ਮਾੜਾ ਥੋੜ੍ਹਾ ਕਦੋਂ ਸਾਡੇ ਘਰ ਨਹੀਂ ਮਿਲਣਾ, ਉਹਨੂੰ ਕਿਹਾ ਵੀ ਇੰਨੀ ਕੁ ਬਣਾ ਦੇ, ਪਾ ਤੇ 3 ਇੰਚੀ ਪੈਪ, 3 ਇੰਚੀ ਪੈਪਾਂ ਨਾਲ ਬਖਾਸ ਹੋ ਜਾਂਦਾ, ਕੋਈ ਸੀਵਰੇਜ ਹੁੰਦੀ ਆ? ਜੇ ਸੀਵਰੇਜ ਉਹ ਹੁੰਦੀ ਆ 10 ਇੰਚੀ ਭੜੋਲੀਆਂ ਪਾਈਏ, 15 ਇੰਚੀ ਪਾਈਏ, ਕੋਈ ਜੇ 3 ਇੰਚੀ ਭੜੋਲੀਆਂ ਪਾਤੀਆਂ ਆਪਾਂ, ਉਹਦਾ ਕੋਈ ਉਹਦਾ ਕੋਈ ਬਖਾਸ ਹੁੰਦਾ? ਜਦੋਂ ਆਪਾਂ ਦੇਖਦੇ ਹਾਂ ਕਈ ਗ੍ਰਾਂ ਸੀਵਰੇਜ ਉਦੋਂ ਹੁੰਦੀ ਆ, 10 ਇੰਚੀ ਪੈਪ 11 ਇੰਚੀ ਪੈਪ ਹੁੰਦੇ ਨੇ, ਉਹ ਹੁੰਦੇ ਨੇ। ਇਹ ਕਿਵੇਂ ਕਹਿ ਰਹੇ ਆ ਦਲਵੀਰ ਗੋਲਡੀ, ਕਹਿੰਦਾ ਵਿਕਾਸ ਹੀ ਬਹੁਤ ਕੀਤਾ ਆਪਦੇ ਹਲਕੇ? ਉਹ ਆਪ ਹੀ ਕਹਿ ਰਿਹਾ ਨਾ, ਸਾਡੇ ਬਾਰੇ ਆ ਕੇ ਸੋਚਣਾ, ਉਹਦੀਆਂ ਟਾਈਲਾਂ ਲੱਗ ਗਈਆਂ, ਉਹਦੇ ਰੁਪਈਏ ਬਣ ਗਏ। ਕਿਵੇਂ ਉਹਦੀਆਂ ਟਾਈਲਾਂ? ਕਿਵੇਂ ਆਹ ਫੈਕਟਰੀ ਉਹਦੀ ਹੋਆ ਟਾਈਲਾਂ ਦੀ? ਅੱਛਾ, ਉਹ ਚੁੱਪ ਕਰਕੇ ਆਪਦੀਆਂ ਟਾਈਲਾਂ ਭੇਜਦਾ, ਫੈਕਟਰੀ ਰੁਪਈਏ ਉਹਦੇ ਬਣੀ ਜਾਂਦੇ ਨੇ, ਠੀਕ ਹੈ, ਇਹ ਚੱਕਰ ਆ, ਆਪੀ ਉਹਦਾ ਵਿਕਾਸ ਬਣ ਗਿਆ, ਆਹੀ ਟਾਈਲਾਂ ਲਾਈਆਂ ਸਾਰੇ, ਹਾਂ ਬਸ ਟਾਈਲਾਂ ਹੀ ਲੱਗਦੀਆਂ, ਹੋਰ ਕੁਝ ਨਹੀਂ ਲੱਗਦਾ ਇੱਥੇ। ਅਸੀਂ ਬੀਹਾਂ 'ਚ ਛੱਡੇ ਨਾ, ਇਹਦਾ ਗੱਡੀਆਂ ਨੇ ਸਾਡੀਆਂ, ਆਹ 7-8 ਕੁਇੰਟਲ ਦੀ ਸਵਿਫਟ ਗੱਡੀ ਕਿੰਨੇ ਕੁ ਦੀ ਹੁੰਦੀ ਆ, ਉਹ ਲੰਘ ਜਾਂਦੀ ਆ, ਸਾਡੇ ਇੱਕ ਟਰਾਲੀ ਅੰਦਰ ਲੈ ਕੇ ਜਾਓ, 100 ਕੁਇੰਟਲ ਟਰਾਲੀ ਲੈ ਕੇ ਜਾਊਂਗੇ ਨਾ, ਜੇ ਸਾਡੀ ਕੋਈ ਆਹ ਟੈਲਿਟ ਰਹੇਗੀ, ਤੁਸੀਂ ਤਾਂ ਕਹੋ ਵੀ ਹਾਂ ਵਿਖਾ, ਤਾਂ ਉਹ ਹੁੰਦਾ ਵੀ ਕਦੋਂ ਪੂਰਾ, ਉਦੋਂ ਵਿਖਾਸ ਹੁੰਦਾ ਕਦੋਂ ਵੀ ਹਾਂ ਵੀ 100 ਕੁਇੰਟਲ ਹੈ, 200 ਕੁਇੰਟਲ ਤੇਰੇ ਅੰਦਰ ਜਾਊ, ਕਦੇ ਖਰਾਬ ਨਹੀਂ ਹੋ ਸਕਦਾ, ਮੇਰੇ ਅੰਦਰ ਮੈਂ ਦਿਖਾ ਸਕਦਾ ਕਿੱਡੀਆਂ ਟੈਲਾਂ ਲੱਗੀਆਂ, ਸਭ ਕੁਛ ਵਿਖਾਸ, ਕੋਈ ਮੇਰੇ ਅੰਦਰ ਪਾਣੀ ਬਣ ਲਾਤਾ ਇਹਨਾਂ ਨੇ, ਹਾਂ ਮੈਂ ਦਿਖਾ ਸਕਦਾ ਜਾ ਕੇ, ਮੈਂ ਬੋਰ ਕਰਾਇਆ ਆਪਦੇ ਅੰਦਰ, ਹੁਣ ਵੀ ਹਾਂ ਗੱਡੀ ਨਹੀਂ ਸੀ ਵੜਦੀ ਇਹਦੇ ਅੰਦਰ, ਗੱਡੀ ਨਹੀਂ ਸੀ ਵੜਦੀ, ਮੇਰਾ ਘਰ ਨੀਵਾਂ ਵਿਗਾੜਤਾ, ਇੱਕ ਮੈਂ ਦਿਹਾੜੀਦਾਰ ਬੰਦਾ, ਅੱਜ ਮੇਰਾ ਟੈਂਕ ਨਹੀਂ ਬਣ ਰਿਹਾ, ਮੈਨੂੰ ਸਾਰਾ ਘਰ ਮੇਰਾ ਨੀਵਾਂ ਹੋ ਗਿਆ, ਸਿਰਫ ਆਪਦੀ ਗੱਡੀ ਵੜਨ ਕਰਕੇ ਨੇ। ਅਤੇ ਬਾਈ ਪਿਛਲੀ ਸਰਕਾਰ ਨੇ ਕੰਮ ਕੀਤੇ ਲੋਕਾਂ ਦਾ? ਆਪਾਂ ਨੂੰ ਨਹੀਂ ਪਤਾ ਜੀ, ਨਾ ਆਪਾਂ ਤਾਂ ਬਾਈ ਘਾਟਾ ਬਣਾਉਂਦਾ ਸਾਰਿਆਂ ਦਾ, ਸਾਰਿਆਂ ਦੋਨਾਂ ਤਿੰਨਾਂ ਸਰਕਾਰਾਂ ਦਾ ਬਾਈਕਾਟ, ਕਿਉਂ ਕੀ ਲੱਗਿਆ ਵੀ ਕਾਹਤੋਂ ਬਾਈਕਾਟ? ਹੈ ਹੀ ਨਹੀਂ ਜੀ ਕੋਈ, ਪੰਜਾਬ ਦਾ ਕੰਮ ਹੈ ਬਸ, ਕਿਸੇ ਨੂੰ ਵੋਟ ਨਹੀਂ ਪਾਉਂਦੇ, ਜਮਾਂ ਵਾਟ ਕਰਾਂ ਸਨ ਤਾਂ ਅਸੀਂ ਤਾਂ ਐਂ ਕਹਿੰਦੇ ਜਮਾਂ ਵੀ ਸਾਨੂੰ ਜੇ ਵੋਟ ਨਾ ਪਵੇ ਨਾ ਕਿਸੇ ਨੂੰ ਤਾਂ ਅਸੀਂ ਚੰਗੇ ਹਾਂ, ਜੇ ਵੋਟ ਪਾਵਾਂਗੇ ਕੋਈ ਤਾਂ ਜਿੱਤੂਗੇ ਨਾ, ਜੇ ਕਿਸੇ ਨੂੰ 1 ਰੁਪਏ ਜੇ ਨਹੀਂ ਪਾਵਾਂ ਤਾਂ ਵੀ ਸਾਨੂੰ ਅਸੀਂ ਤਾਂ ਆਏ ਹਾਂ ਵੀ ਜਮਾਂ ਹੀ ਉਹ ਆ, ਕਿਸੇ ਨੂੰ ਨਹੀਂ ਪਾਉਂਦੇ ਸੀ ਨਾ। ਹਾਂ ਠੀਕ ਹੈ, ਕੁਲਦੀਪ ਦੀ ਕੁੜੀ ਦੇ ਉਹਦੇ ਸੱਪ ਲੜਕਾ ਦੀ, ਠੀਕ ਹੈ ਉਹਨੂੰ ਲੈ ਕੇ ਮੈਂ ਬਟਰੁੱਖਾਂ, ਠੀਕ ਹੈ ਉਹਨੂੰ ਕਹਿੰਦਾ ਸਰਪੰਚ ਨੂੰ ਕਹਿ ਵੀ ਇੱਥੇ ਲੋਕ ਕਿੱਟ ਪਾ ਦੇ, ਘੱਟੋ ਘੱਟ ਸਾਲ ਹੋ ਗਿਆ, ਠੀਕ ਹੈ ਠੀਕ ਹੈ ਉਹ ਪਈਆ, ਹੁਣ ਕਦੋਂ ਚੋਣ ਜਾਬਤਾ ਲੱਗ ਗਿਆ, ਹੁਣ ਉਹ ਪਈਆ ਇੱਟ, ਹੁਣ ਲਿਆਂਦੀ ਪਈਆ, ਹੁਣ ਤਾਂ ਲਵਾਉਣਗੇ, ਗੁੜੀਆਂ ਨੂੰ ਕੁਛ ਹੋ ਜਾਂਦਾ ਫਿਰ ਕੀ ਕਰਦੇ ਜੀ? ਗੁੜੀਆ ਤੀ ਇੱਕ, ਗੁੜੀਆ ਤੀ ਇਕੱਲੀ ਸਾਡੀ, ਇੱਕ ਬੇਟੇ ਸਾਡੇ ਭਰਾ ਦੇ ਇੱਕ ਇਕੱਲੀ ਗੁੜੀਆ ਤੀ, ਉਹਦੀ ਕੀੜਾ ਸੂ ਗਿਆ,
ਉਦੋਂ ਬਾਅਦ ਐਂ ਦੱਸੋ ਵੀ ਜੇ ਉਹ ਕੁੜੀ ਨੂੰ ਕੁਛ ਹੋ ਜਾਂਦਾ ਫਿਰ ਅਸੀਂ ਕੀ ਕਰਦਾ, ਉਹ ਵਿਚਾਰਾ ਉਹ ਕੀ ਕਰਦਾ ਕਿਹੜੀ ਕੱਲੀ ਰਾਤ ਨੂੰ 5 ਵਜੇ ਲੈ ਕੇ ਗਿਆ ਮੈਂ ਜੀ, ਠੀਕ ਹੈ ਜੀ, 5 ਵਜੇ ਹਾਂ। ਬਾਈ ਜੀ ਵੋਟਾਂ ਆ ਰਹੀਆਂ, ਕਿਵੇਂ ਲੱਗਦਾ, ਕਿਹੜੀ ਪਾਰਟੀ ਨੂੰ ਲੱਗਦਾ ਜਿਹੜੀ ਪਿਛਲੀ ਸਰਕਾਰ 'ਚ ਉਹਨੇ ਕੰਮ ਕੀਤੇ? ਯਾਰ ਸਾਡਾ ਤਾਂ ਕੋਈ ਕੰਮ ਨਹੀਂ ਕਰਿਆ ਉਹਨਾਂ ਨੇ, ਉਹ ਤਾਂ ਕਹਿੰਦੇ ਕੀਤੇ ਬਹੁਤ ਆ, ਫਿਰ ਤੁਹਾਡਾ ਕਰਿਆ, ਉਹ ਸਾਡਾ ਤਾਂ ਕਰਿਆ ਨਹੀਂ, ਬੋਰਡ ਲਾਈ ਬੈਠਿਆ ਕਹਿੰਦੇ ਘਰ ਘਰ ਨੌਕਰੀ, ਮੇਰੇ ਕੋਲ ਲਿਆ ਉਹਨਾਂ ਨੂੰ, ਮੇਰੇ ਕੋਲ ਲਿਆ ਉਹਨਾਂ ਨੂੰ। ਹਾਂ ਜਿਹੜਾ ਕਹਿੰਦੇ ਵੀ ਪੰਜਾਬ 'ਚੋਂ ਨਸ਼ਾ ਖਤਮ ਕਰਤਾ ਕੈਪਟਨ ਸਾਹਿਬ, ਆਹ ਤਾਂ ਮੈਂ ਪੀ ਬੈਠਾ, ਸੱਚੀ ਬੋਲਦਾ ਮੈਂ, ਸਾਡੇ ਸਰੇ ਆਮਦ ਖਾਂ ਮਦਾਰੂ ਵਿਕਦੀ, ਸਰੇ ਆਮ ਦਾਰੂ ਵਿਕਦੀ ਆ ਪਿੰਡਾਂ 'ਚ। ਹਾਂ ਜਿਹੜਾ ਹੁਣ ਭਗਵੰਤ ਮਾਨ ਨੂੰ ਲਾਉਣ ਤਾਂ ਠੀਕ ਕੀਤਾ? ਹਾਂ ਵੀਰੇ, ਜੇ ਭਗਵੰਤ ਮਾਨ ਆ ਜੇ ਅਸੀਂ ਉਹਦੇ ਨਾਲ ਸਹਿਮਤ ਹਾਂ, ਸਾਰੇ ਐਂ ਪਿੰਡ 'ਚ ਖੜ ਕੇ ਵੋਟਾਂ ਪਾਵਾਂਗੇ ਅਸੀਂ ਉਹਨੂੰ, ਜੇ ਸਾਡਾ ਕੰਮ ਕਰੂ ਉਹ, ਨਹੀਂ ਫਿਰ ਅਸੀਂ ਵੋਟ ਕਿਸੇ ਨੂੰ ਨਹੀਂ ਪਾਉਂਦੇ। ਹਾਂ ਜਮੇ ਨਹੀਂ ਪਾਉਂਦੇ ਅਸੀਂ। ਅਤੇ ਜਿਹੜੇ ਚੰਨੀ ਕਹਿੰਦੇ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਉਹ ਭਾਈ ਉਹਨੂੰ ਪਤਾ, ਉਹ ਸਾਨੂੰ ਤਾਂ ਉਹਦਾ ਪਤਾ ਨਹੀਂ ਚੰਨੀ ਦਾ, ਉਹਦੇ ਬੋਰਡ ਲਾਈ ਬੈਠਾ ਸਾਰੇ, ਫਿਰ ਲਾਈ ਬੈਠਾ ਹੋਊਗਾ, ਅਸੀਂ ਉਹਦੇ ਬੋਰਡ ਤੋਂ ਕੀ ਲੈਣਾ, ਬੋਰਡ ਤਾਂ ਅਸੀਂ ਲਾ ਕੇ ਬਹਿ ਜਾਂਦੇ। ਉਹ ਕਹਿੰਦਾ 36,000 ਮੁਲਾਜ਼ਮ ਪੱਕੇ ਕਰਤੇ, ਸਾਨੂੰ ਤਾਂ ਕੁਛ ਨਹੀਂ ਛੱਡਦਾ, ਰੋਟੀ ਨਹੀਂ ਆਈ, ਘਰ ਘਰ ਨੌਕਰੀ ਮਿਲ ਗਈ, ਅਸੀਂ ਵੀਰੇ ਦਿਹਾੜੀ ਹੀ ਕਰਦੇ ਹਾਂ, ਸਾਨੂੰ ਦਿਹਾੜੀ ਵੀ ਨਹੀਂ ਪੂਰੀ ਮਿਲਦੀ। ਅੱਛਾ ਜੀ। ਹਾਂ ਕਹਿੰਦਾ ਵੀ ਘਰ ਘਰ ਨੌਕਰੀ ਜਿਹੜੀ ਮਿਲ ਗਈ ਉਹ ਪਿੰਡਾਂ 'ਚ, ਸਾਨੂੰ ਤਾਂ ਯਾਰ ਕਿਸੇ ਨੂੰ ਮਿਲੀ ਨਹੀਂ, ਸਾਨੂੰ ਤਾਂ ਦਿਹਾੜੀ ਵੀ ਨਹੀਂ ਮਿਲਦੀ, ਤੂੰ ਨੌਕਰੀ ਦੀਆਂ ਗੱਲਾਂ ਕਰੀ ਜਾਂਦਾ, ਅੱਜ ਤਾਂ ਆਹ ਬੈਠਿਆਂ ਦਿਹਾੜੀ ਦਾ ਆਰਾਮ ਆ, ਮਿਸਤਰੀ ਦਾ, ਮਿਸਤਰੀ ਬੰਦਾ ਮੈਂ, ਆਹ ਦੇਖ ਲਾ। ਜਿਹੜਾ ਆਪਣਾ ਕਹਿੰਦੇ ਸੀ ਰਾਜ ਕਰਾਂਗੇ 25 ਸਾਲ ਅਕਾਲੀ, ਕਹਿੰਦੇ ਅਸੀਂ 25 ਸਾਲ ਹੁਣ ਆ ਰਹੇ ਹਾਂ, 25 ਸਾਲ ਰਾਜ ਕਰਕੇ ਜਾਵਾਂਗੇ, ਉਹ ਤਾਂ ਬਈ ਹੁਣ ਨਾ ਤਾਂ ਅਕਾਲੀ ਆ ਹੁਣ, ਨਾ ਕਾਂਗਰਸ ਆਵੇ, ਹੁਣ ਅਸੀਂ ਨਵੀਂ ਸਰਕਾਰ ਦੇਖਾਂਗੇ, ਜੇ ਹੋ ਜਾਣਦੀ ਸਾਡੇ ਨਾਲ ਸਹੀ ਚੱਲਣਗੇ, ਸਹੀ ਚੱਲਣਗੇ, ਠੀਕ ਹੈ ਨਾ। ਜਿਵੇਂ ਭਗਵੰਤ ਮਾਨ ਨੇ ਪਹਿਲਾਂ ਜਿਵੇਂ ਸੰਗਰੂਰ ਦਾ MP ਰਿਹਾ, ਲੋਕਾਂ ਦੇ ਹੱਕ 'ਚ ਬੋਲਿਆ, ਕੰਮ ਕੀਤੇ? ਹਾਂ ਜੀ ਹਾਂ ਕੀਤੇ ਨੇ, ਉਹਨੇ ਜਿਵੇਂ ਸੰਗਰੂਰ 'ਚ ਲਾ ਲਓ ਵੀ ਬੱਸ ਅੱਡੇ ਦਾ ਕਿੰਨਾ ਬੁਰਾ ਹਾਲਤ ਸੀ, ਫੁੱਲ ਵਧੀਆ ਉਹ ਕਰਿਆ ਉਹਨੇ, ਹਾਂ ਠੀਕ ਆ ਜੀ, ਉਹ 'ਚ ਇੰਨਾ ਪਾਣੀ ਖੜਦਾ ਸੀ, ਯਾਨੀ ਕਿ ਫਿਰ ਵੀ ਤਰੱਕੀ ਹੋ ਗਈ, ਕੁਛ ਨਾ ਕੁਛ ਉਹ ਕਰੀ ਆ ਉਹਨੇ, ਆਹ ਕਿਹੜਾ ਸਾਡੇ ਗੋਲਡੀ ਨੇ ਉਹ ਕਰਿਆ ਤੀ, ਆਹ ਗੋਲਡੀ ਇੱਥੋਂ ਦੇਖ ਲਿਆ ਮਹੀਨੇ ਆ, ਇੱਥੇ ਪਾਣੀ ਖੜੇ ਸੀ ਸਾਡੇ, ਹਾਲ ਤੱਕਰ ਉਹਨੇ ਆਵਾਜ਼ ਨਹੀਂ ਸੁਣੀ ਸਾਡੇ ਇੱਥੇ, ਦਲਵੀਰ ਗੋਲਡੀ ਦਾ ਕਹਿੰਦਾ ਮੈਂ ਤਾਂ ਕੰਮ ਹੀ ਵਿਕਾਸ ਦੇ ਸਿਰ 'ਤੇ, ਤੁਸੀਂ ਐਂ ਕਰੋ ਜੀ ਮੀਂਹ ਇੱਕ ਪੈ ਜਾਂਦੇ ਰਾਤ ਨੂੰ, ਗੋਡੇ ਗੋਡੇ ਪਾਣੀ ਖੜ ਜੂ, ਹਾਂਜੀ ਇੱਥੇ ਇੱਕ ਮੀਂਹ ਪੈ ਜਾਣ ਦੇ ਪਜਾਮਾ ਚੱਕ ਕੇ ਲੰਘੇਗਾ ਤੂੰ, ਹਾਂ ਗਾਰਾ ਹੀ ਗਾਰਾ ਆਊ, ਗਾਰਾ ਹੀ ਗਾਰਾ ਆਊ, ਬੁਰਾ ਹਾਲ ਆ, ਗੋਡੇ ਗੋਡੇ ਪਾਣੀ ਖੜੂਗਾ ਇੱਥੇ, ਗੋਲਡੀ ਦਾ ਕਹਿੰਦਾ ਮੈਂ ਵਿਕਾਸ ਬਹੁਤ ਕੀਤਾ। ਜਿਹੜੀ ਇਹ ਕਹਿੰਦੇ ਆ ਵੀ ਘਰ ਘਰ ਚੱਲੀ ਗੱਲ, ਚੰਨੀ ਕਰਦਾ ਮਸਲੇ ਹੱਲ, ਹੋਏ ਹੱਲ ਲੋਕਾਂ ਜੀ? ਬਿਲਕੁਲ ਹੋਏ ਨੇ ਜੀ, ਸਾਡੇ ਪਿੰਡ 'ਚ ਦਿਖਾ ਦਿੰਦੇ ਤੁਹਾਨੂੰ, ਪੁਲ ਬਣੇ ਹੋਏ, ਦਲਵੀਰ ਸਿੰਘ ਗੋਲਡੀ ਨੇ ਬਣਾਏ ਨੇ, ਆਹ ਗਰਾਊਂਡ ਦਿਖਾ ਦਿੰਦੇ, ਸਾਰੇ ਵਿਕਾਸ ਹੋਏ ਹੋਏ ਨੇ ਜੀ, ਜੇ ਕੋਈ ਵਿਰੋਧੀ ਪਾਰਟੀ ਕਹਿੰਦੀ ਆ ਤਾਂ ਕਹੀ ਜਾਓ, ਕੋਈ ਗੱਲ ਨਹੀਂ, ਇਹ ਤਾਂ ਕਹਿੰਦੇ ਕੰਮ ਹੀ ਨਹੀਂ, ਅਸੀਂ ਦਿਖਾ ਦਿੰਦੇ ਹਾਂ ਜੀ, ਅਸੀਂ ਨਾਲ ਦੇ ਜਾ ਕੇ ਤੁਹਾਨੂੰ ਪੁਲ ਦਿਖਾ ਦਿੰਦੇ ਦੋਨੇ, ਆਹ ਵਾਲੀਬਾਲ ਗਰਾਊਂਡ ਦਿਖਾ ਦਿੰਦੇ ਜੀ, ਸਾਰਾ ਕੁਛ ਦਿਖਾ ਦਿੰਦੇ ਹਾਂ, ਹੁਣ ਸਾਰਾ ਵਿਕਾਸ ਤਾਂ ਹੋਇਆ ਜੀ, ਇੱਦੂ ਜਦ ਕੀ ਹੋਊਗਾ ਜੀ, ਸਾਰਾ ਕੁਛ ਹੋਇਆ ਹੋਇਆ ਦੇਖੋ ਜੀ, ਇਹ ਵਿਰੋਧੀ ਪਾਰਟੀਆਂ ਕਹਿੰਦੀਆਂ ਆਏ ਨੇ, ਪਰ ਸਾਡਾ ਦਲਵੀਰ ਸਿੰਘ ਗੋਲਡੀ ਐਤਕੀ ਵੀ ਜਿੱਤੂਗਾ, ਅਸੀਂ ਵਾਅਦੇ ਨਾਲ ਦਾਅਵੇ ਨਾਲ ਕਹਿੰਦੇ ਹਾਂ ਇਹ ਗੱਲ, ਹਾਂਜੀ ਹਾਂ, ਕਿੰਨਾ ਇੱਥੇ ਨੁਕਸਾਨ ਹੋਇਆ ਸੀ, ਘੱਟੋ ਘੱਟ ਇੱਥੇ 10 ਪਿੰਡਾਂ ਦੀ ਦੁਨੀਆ ਮਰ ਗਈ ਹੋਊ, ਠੀਕ ਹੈ ਜੀ, 10 ਪਿੰਡ ਤੁਸੀਂ ਖੇਡਦਾ, ਅਸੀਂ ਵਾਲੀਬਾਲ ਇੱਦਾਂ ਦਿਹਾੜੀਦਾਰ, ਅਸੀਂ ਵਾਲੀਬਾਲ ਥੋੜ੍ਹੋ ਖੇਡਾਂਗੇ, ਸਾਡੇ ਪਿੰਡ ਦਾ ਕੋਈ ਵਿਕਾਸ ਦਿਖਾ ਕੇ, 1 ਮਿੰਟ ਜਾਓ ਜੀ, ਆਹ ਸਾਡੀ ਫਿਰਨੀ ਉੱਥੋਂ ਹੀ ਗੇੜਾ ਦੇ ਕੇ ਆਓ, ਜੇ ਤੁਸੀਂ ਛੋਟਾ ਸਿੱਧਾ ਗੱਡੀ ਤੁਰ ਪਈ ਦੂਜੇ ਗੇਅਰ 'ਚ ਤਾਂ ਅਸੀਂ ਨੀਵੇਂ ਥਾਵੇਂ ਹੋਵਾਂਗੇ, ਤੁਸੀਂ ਉੱਚੇ ਥਾਵੇਂ ਹੋਇਓ, ਚੱਲ ਸਾਡੇ ਨਾ ਪਿੰਡ ਦੇ ਪਹਿਲੀ ਫਿਰਨੀ, ਤੁਸੀਂ ਆਰਾਮ ਨਾਲ ਤੁਰ ਕੇ ਲੰਘ ਜਾਓ, ਜੇ ਤੁਹਾਡਾ ਪੈਰ ਐਨ ਪੂਰੇ ਥਾਵੇਂ ਟਿਕ ਗਿਆ ਤਾਂ ਕਹੋ, 1-1.5 ਫੁੱਟ ਨਾ ਨੀਵਾਂ ਥੱਲੇ 2 ਫੁੱਟ ਗਿਆ ਤਾਂ ਸਾਨੂੰ ਕਹਿ ਦਿਓ ਵੀ ਹਾਂ ਵੀ ਤੁਸੀਂ ਗਲਤ ਬੋਲ ਰਹੇ ਹੋ, ਹਾਂ ਜਾ ਕੇ ਦੇਖ ਸਕਦੇ ਹੋ ਹੁਣ ਵੀ, ਹਾਂ ਨੀਟੀ ਆਪਣਾ ਸੰਧੂ ਭਰਾ ਕਿਹੜਾ ਬਦਲ, ਉਹਦੇ ਬਾਰ ਮੂਹਰੀ ਜਾ ਕੇ ਦੇਖ ਲਓ, 1 ਗੋਡਾ ਫੁੱਟ ਪੂਰੇ 2 ਫੁੱਟ ਦਾ ਟੋਆ, ਉਹਦੇ ਹੁਣ 3-4 ਟੋਏ ਨੇ, ਜਾ ਕੇ ਦੇਖ ਲਓ ਜੇ ਕੋਈ ਵੀ ਲੰਘ ਸਕੋ। ਕਿਵੇਂ ਭਗਵੰਤ ਮਾਨ ਲਾਉਣ ਤਾਂ ਮੁੱਖ ਮੰਤਰੀ ਦਾ ਚਿਹਰਾ ਹੁਣ ਪੰਜਾਬ ਦਾ, ਅਸੀਂ ਤਾਂ ਯਾਰ ਆਮ ਆਦਮੀ ਕਨੀ ਆ, ਬਸ ਹੋਰ ਕੁਛ ਨਹੀਂ ਕਹਿੰਦੇ, ਪੱਕੇ ਪੂਰੀ ਸਪੋਰਟ ਆ, ਪੱਕੀ ਪੱਕੇ ਪੱਕੀ ਹੈ ਜੀ, ਪੱਕੀ ਅਸੀਂ ਤਾਂ ਸਾਰੇ ਪੱਕੇ ਹੈ ਜੀ, ਪੱਕੀ ਪੱਕੀ ਐਨ ਫੁੱਲ ਪਾਵਾਂਗੇ ਡਟ ਕੇ ਜ਼ੋਰ ਨਾਲ, ਝੋਲੇ ਕਹਿ ਕੇ ਪਾਵਾਂਗੇ ਵੋਟ, ਭਗਵੰਤ ਮਾਨ ਨੂੰ ਪਾਵਾਂਗੇ, ਭਗਵੰਤ ਮਾਨ ਨੂੰ ਪਾਵਾਂਗੇ, ਹਾਂ ਕਹਿ ਕੇ ਪਾਵਾਂਗੇ, ਤੇ ਦੂਜੀਆਂ ਪਾਰਟੀਆਂ ਦੇ ਕੀ ਹੋਰ ਇਲਜ਼ਾਮ, ਅਸੀਂ ਉਹਨਾਂ ਤੋਂ ਕੀ ਲੈਣਾ ਯਾਰ, ਇਕੱਲੇ ਨਹੀਂ ਇਕੱਲੀ ਕਿਹੜੀ ਆਪਣੀ ਲੋਕ ਆਧਾਰ ਪਾਰਟੀ ਚੱਲਦੀ ਆ, ਕਿਸਾਨ ਜਿਹੜੇ ਉਹਨਾਂ ਨੂੰ ਪਾਵਾਂਗੇ ਪਹਿਲਾਂ ਤਾਂ, ਇਹ ਬਾਅਦ ਮੈਂ ਜੇ ਸਾਨੂੰ ਕੋਈ ਵਧੀਆ ਲੀਡਰ ਉੱਥੇ ਆਇਆ ਹੁਣ ਦੇਖਦੇ ਹਾਂ, ਭਗਵੰਤ ਹੀ ਆ ਗਿਆ ਤੁਹਾਡੇ ਆਪ ਹੀ ਆ, ਇੱਕ ਨਾ ਦੂਜਾ ਕਿਹੜਾ ਆਪਣੇ ਕਿਸਾਨ ਯੂਨੀਅਨ ਦਾ, ਉਹਨਾਂ ਨੂੰ ਦੇਖਦੇ ਹਾਂ ਅਸੀਂ ਵੀ ਕਿਹੜਾ ਬੰਦਾ ਵਧੀਆ ਭੇਜਦੇ ਨੇ, ਉਹਨਾਂ ਨੂੰ ਪਾਵਾਂਗੇ, ਨਹੀਂ ਤਾਂ ਭਗਵੰਤ ਨੂੰ ਤਾਂ ਵੀ ਨਹੀਂ ਪਾਉਂਦੇ, ਉਦੋਂ ਬਾਅਦ ਪਹਿਲਾਂ ਗੋਲਡੀ ਨਾ ਗੋਲਡੀ ਨੂੰ ਵੋਟ ਪਾਉਣੀ ਹੈ,
ਠੀਕ ਹੈ ਨਾ ਕਿਤੇ ਅਕਾਲੀ ਨੂੰ ਨਾ ਝਾੜੂ ਨੂੰ ਵੋਟ ਇਹ ਸਾਫ਼ ਨੇ ਪੱਤੇ ਸਾਫ਼ ਨੇ ਸਾਡੇ ਪਿੰਡ ਐਨ ਫੁੱਲ ਨਾ ਗੋਲਡੀ ਨੂੰ ਕਿਸੇ ਨੂੰ ਪਾਉਂਦੇ ਮਾਲਕਦਾਰੀ ਕਰਿਆ ਕੁਛ ਵੀ ਨੀ ਕਰਿਆ ਚੋਰੀਆਂ ਆਉਂਦੀਆਂ ਨੇ ਢੋਲਾਂ ਚੋਂ ਕਣਕ ਲੈ ਜਾਂਦੀ ਆ ਕੋਈ ਪਤਾ ਨਹੀਂ ਲੱਗਦਾ ਕੌਣ ਚੋਰ ਹੈ ਪਿੰਡ ਚ ਕੋਈ ਫੜਦਾ ਤਾਂ ਹੈਗਾ ਨੀ ਹਾਂ ਅਸੀਂ ਇਹਨਾਂ ਨੂੰ ਛੱਡਦਾ ਇਹਨਾਂ ਦੇ ਰਜਿਸਟਰੀਆਂ ਦੇ ਦਸਤਖਤ ਵੀ ਨਹੀਂ ਕਰੇ ਸਾਡੇ ਪਿੰਡ ਚ ਪਤਾ ਕੀ ਗੱਲ ਆ ਮੇਰੀਆਂ ਤਿੰਨ ਮੋਟਰਾਂ ਠੇਕੇ ਦੇ ਨੇ ਤਿੰਨ ਮੋਟਰਾਂ ਠੇਕੇ ਦੇ ਨੇ ਪੂਰਾ ਸਹੀ ਵੀਰ ਜੀ ਜੇ ਤਾਂ ਅਰਜੀ ਦਾ ਲੈਣਾ ਤਾਂ ਮਾੜਾ ਜਿਹਾ ਇੱਧਰ ਕਰੀ ਤਿੰਨ ਮੋਟਰਾਂ ਠੇਕੇ ਦੇ ਨੇ ਤਿੰਨਾਂ ਦੀਆਂ ਤਾਰਾਂ ਲੈ ਗਈਆਂ ਇੱਕ ਦਾ ਲੈ ਗਿਆ ਆਪਣਾ ਸਟਾਰਟਰ ਕੋਈ ਕਿਸੇ ਨੇ ਮੈਨੂੰ ਐਂ ਨਹੀਂ ਆ ਕੇ ਪੁੱਛਿਆ ਵੀ ਹਾਂ ਉੱਥੇ ਜਾਂਦਾ ਕਿਸੇ ਨੂੰ ਕੋਈ ਨਹੀਂ ਪੁੱਛਦਾ ਕੋਈ ਸੁਣਵਾਈ ਕੋਈ ਕੋਈ ਯਾਰ ਜੇ ਪੁੱਛਦਾ ਹੀ ਨਹੀਂ ਯਾਰ ਪਹਿਲਾਂ ਭਰਾਉਂਦੇ ਨੇ ਹੱਥੋਂ ਪੁਲਿਸ ਵਾਲੇ ਖਰਚਾ ਪਹਿਲਾਂ ਭਰਾਉਂਦੇ ਨੇ 1000 ਰੁਪਇਆ ਨਾ ਇਹ ਚੋਰੀ ਹੋ ਜਾਂਦਾ ਨਾ 5000 ਰੁਪਇਆ ਅਸੀਂ ਊਂ ਦਿੰਦੇ ਹਾਂ ਕਿਹਨੂੰ ਦਈਏ ਅਸੀਂ ਨਾ ਜਾਈ ਲੈਂਦਾ ਸਾਰਾ ਕੁਛ ਲੈਂਦੇ ਨੇ ਹੱਥੋਂ ਨਾ 1500 ਰੁਪਇਆ ਟੈਂਪੂ ਵਾਲੇ ਲਊਗਾ ਹੱਥੋਂ ਸਵਾ 120 ਰੁਪਏ ਫੁੱਟ ਤਾਰ ਹੈ ਹਾਂਜੀ ਮੇਰੀ 40 ਫੁੱਟ ਤਾਰ ਲੈ ਗਈ ਹਾਂ ਮੈਨੂੰ ਕੌਣ ਕਿਸੇ ਨੇ ਆ ਕੇ ਕੋਈ ਐਂ ਨਹੀਂ ਪੁੱਛਿਆ ਵੀ ਤੇਰਾ ਕੀ ਸੁਣਵਾਈ ਹੈ ਕੀ ਦੱਸ ਐਂ ਦੱਸ ਦਿਓ ਕੋਈ ਜੇ ਚੋਰੀ ਹੁੰਦੀ ਹੈ ਅੰਕਲ ਜੀ ਤੁਸੀਂ ਕਿਵੇਂ ਦੇਖਦੇ ਹੋ ਮਾਹੌਲ ਹੁਣ ਭਗਵੰਤ ਮਾਨ ਇੱਥੇ ਆ ਗਿਆ ਤੁਹਾਡੇ ਹਲਕੇ 'ਚ ਜੋ ਇਹ ਗੱਲਾਂ ਮੇਰੇ ਵੀਰ ਕਹਿ ਰਹੇ ਨੇ ਸੱਚੀਆਂ ਨੇ ਇਹ ਲੁੱਟ ਦਾ ਰਾਜ ਹੈ ਜੀ ਇੱਥੇ ਕੋਈ ਸੁਣਵਾਈ ਨਹੀਂ ਠੀਕ ਹੈ ਲੋਕਾਂ ਨੂੰ ਉਮੀਦ ਜਾਗੀ ਹੈ 2022 ਦੇ ਵਿੱਚ ਇੱਕ ਚੰਗੀ ਸਰਕਾਰ ਮਿਲੇਗੀ ਇਮਾਨਦਾਰ ਸਰਕਾਰ ਮਿਲੇਗੀ ਅੱਜ ਜਿਹੜੇ ਇਹਨਾਂ ਦੇ ਇਮਾਨਦਾਰੀ ਨਾਲ ਕੰਮ ਹੋਣਗੇ ਭਾਵੇਂ ਉਹ ਬਿਜਲੀ ਦੇ ਨੇ ਭਾਵੇਂ ਥਾਣਿਆਂ ਦੇ ਨੇ ਭਾਵੇਂ ਕਚਹਿਰੀਆਂ ਦੇ ਨੇ ਇਹਨਾਂ ਲੋਕਾਂ ਨੂੰ ਇਨਸਾਫ਼ ਮਿਲੂਗਾ ਜਿਹੜੇ 70 ਸਾਲ ਤੋਂ ਇਹ ਲੋਕ ਜਿਹੜਾ ਇਨਸਾਫ਼ ਲੱਭਦੇ ਆ ਰਹੇ ਨੇ ਉਹ ਇਹਨਾਂ ਨੂੰ ਦੋਸਤੋ 2022 'ਚ ਮਿਲੂਗਾ ਉਹ ਪਾਰਟੀਆਂ ਜਿਹੜੀਆਂ ਪੁਰਾਣੀਆਂ ਰਾਜਕਰਤਾ ਪਾਰਟੀਆਂ ਜਿਹੜੀਆਂ ਝੂਠ ਦੇ ਪਲੰਦੇ ਨਾਲ ਇਹਨਾਂ ਤੋਂ ਵੋਟਾਂ ਲੈਂਦੀਆਂ ਆ ਰਹੀਆਂ ਨੇ ਉਹਨਾਂ ਦਾ ਸਮਾਂ ਹੁਣ ਬੀਤ ਚੁੱਕਿਆ ਅਸੀਂ ਉਹਨਾਂ ਵੀ ਮੇਰੇ ਕਾਂਗਰਸੀ ਅਕਾਲੀਆਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਬੰਨ ਕੇ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਦੇ ਭਵਿੱਖ ਲਈ ਆਮ ਲੋਕਾਂ ਦਾ ਸਾਥ ਦਿਓ ਆਮ ਆਦਮੀ ਪਾਰਟੀ ਦਾ ਸਾਥ ਦਿਓ ਭਗਵੰਤ ਮਾਨ ਦਾ ਸਾਥ ਦਿਓ ਸਾਡੇ ਧੂਰੀ ਹਲਕੇ ਵਾਲਿਆਂ ਦੇ ਵਾਸਤੇ ਤਾਂ ਬਹੁਤ ਚੰਗੇ ਭਾਗ ਨੇ ਕਿ ਸਾਨੂੰ ਨਾਲੇ ਪਾਰਟੀ ਦਾ ਮੁੱਖ ਮੰਤਰੀ ਜਿਹੜਾ ਆਉਣ ਵਾਲਾ ਹੋਊਗਾ ਨਾਲੇ ਸਾਨੂੰ ਧੂਰੀ ਨੂੰ MLA ਭਗਵੰਤ ਮਾਨ ਜੀ ਮਿਲੇ ਨੇ ਇਦੋਂ ਵੱਡਾ ਸਾਨੂੰ ਮੌਕਾ ਕੋਈ ਨਹੀਂ ਮਿਲੂਗਾ ਤੁਹਾਡੇ ਮੁਤਾਬਕ ਵੀ ਮਤਲਬ ਧੂਰੀ ਦੇ ਲੋਕ ਹੁਣ ਭਗਵੰਤ ਮਾਨ ਦੇ ਨਾਲ ਧੂਰੀ ਦੇ ਭਗਵੰਤ ਮਾਨ ਦੇ ਨਾਲ ਨੇ ਕੇਜਰੀਵਾਲ ਸਾਹਿਬ ਦੇ ਨਾਲ ਨੇ ਉਹ ਉਹਨਾਂ ਦੇ ਕੀਤੇ ਹੋਏ ਕੰਮਾਂ ਨਾਲ ਨੇ ਕਿਸੇ ਵਿਅਕਤੀ ਨਾਲ ਨਹੀਂ ਉਹਨਾਂ ਦੀ ਇਮਾਨਦਾਰੀ ਨਾਲ ਜਾਂ ਉਹਨਾਂ ਦਾ ਚੰਨੀ ਸਾਹਿਬ ਕਹਿੰਦੇ ਅਸੀਂ ਬਹੁਤ ਕੀਤੇ ਚੰਨੀ ਦੇ ਤੁਸੀਂ ਦੇਖ ਹੀ ਰਹੇ ਹੋ ਕਿ 10 ਕਰੋੜ ਰੁਪਏ ਦੇ ਘਰੋਂ ਫੜਿਆ ਕਿੱਥੋਂ ਹੈ ਸਾਡੇ ਲੋਕ ਨੇ ਕਿਸੇ ਦੇ ਘਰੇ 10 10000 ਠੀਕਰੀਆਂ ਨਹੀਂ ਇਕੱਠੀਆਂ ਹੁੰਦੀਆਂ 10 ਕਰੋੜ ਰੁਪਏ ਕਿੱਥੋਂ ਆਇਆ ਰੇਤ ਦਾ ਵੱਡਾ ਜਿਹੜਾ ਮਾਈਨਿੰਗ ਦਾ ਸਭ ਤੋਂ ਸਰਗਣਾ ਉਹ ਚੰਨੀ ਹੈ ਬਹੁਤ ਪੁਰਾਣਾ ਉਹਦਾ ਰਿਕਾਰਡ ਘੜਾ ਲਓ 20 ਲੱਖ ਦੀ ਘੜੀ ਫੜੀ ਗਈ ਹੈ ਚੰਨੀ ਕੋਲੋਂ ਕਿੰਨੇ ਲੱਖ ਦੀ 20 ਲੱਖ ਦੀ ਘੜੀ ਜਿਹੜੀ ਬੰਨੀ ਹੋਈ ਆ ਉਹਦੇ ਹੱਥ ਤੇ ਹਾਂ ਹੋਰ ਕੀ ਕਰ ਗਰੀਬ ਤਾਂ ਮੈਂ ਵੀ ਹਾਂ ਉਹ ਵੀ ਗਰੀਬ ਕਿਵੇਂ ਹੋਜੂਗਾ ਜੇ ਭਾਜ MLA ਬਣ ਗਿਆ ਉਹ 3 ਮਹੀਨੇ ਉਹ ਕਮਾਂਡ ਕਰ ਗਿਆ ਮੈਂ ਤਾਂ ਅਧੀ ਝੋਲੀ ਭਰੂੰਗਾ ਕਿ ਮੈਂ ਲੋਕਾਂ ਨੂੰ ਦੇਊਂਗਾ ਆਹ ਫਿਰ ਤੈਨੂੰ ਜਿਹੜੇ ਮਸਲੇ ਹੀ ਹੱਲ ਲੋਕਾਂ ਦੇ ਕੀਤੇ ਹਾਂ ਆਹ ਬਹੁਤ ਕਰਤੇ ਆ ਬਿਜਲੀ ਦਾ ਬਿੱਲ ਆ ਪਿਆ ਤੁਸੀਂ ਦਿਖਾਓ ਦਿਖਾਵਾਂ ਲੈ ਕੇ ਬਿੱਲ ਕਿਹੜੇ ਪਿੰਡ 'ਚ ਨਹੀਂ ਆਇਆ ਆ ਗਿਆ ਹੈਂ 5000 ਆ ਪਿਆ ਅੱਛਾ ਉਹ ਕਹਿੰਦਾ ਮਾਫ਼ ਕੀਤੇ ਆ ਮੈਂ ਹਾਂ ਮਾਫ਼ ਕੀਤੇ ਦੇਖੋ ਤਾਂ ਸੀ ਜਾ ਕੇ ਫਿਰ ਪਤਾ ਲੱਗੂ ਦੱਸੋ ਤਾਂ ਸੀ ਕੈਪਟਨ ਦਾ ਕਹਿੰਦਾ ਮੈਂ ਕੰਮ ਹੀ ਸਾਰੇ ਕਰ ਗਿਆ ਸੀ ਜਦੋਂ ਮੈਂ ਰਿਹਾ ਸਾਰੇ ਕਰ ਗਏ ਜੀ ਸਭ
ਇਹ ਲੁੱਟਦੇ ਲੋਕ ਨੇ ਲੁੱਟੋ ਤੇ ਕੁੱਟੋ ਤੇ ਖਾਵੋ ਇਹ ਕੰਮ ਇਹਨਾਂ ਦਾ ਕੁਛ ਦਾ ਨਹੀਂ 70 ਸਾਲ ਹੋ ਗਿਆ ਬੀਹੀਆਂ ਨਹੀਂ ਚੱਲ ਰਹੀਆਂ ਨੇ ਆ ਗਲੀਆਂ ਚੱਲ ਰਹੀਆਂ ਨੇ ਕੀਤਾ ਕੀ ਹੈ ਕੋਈ ਪੰਚਾਇਤ ਨੇ ਉਹ ਕੀਤਾ ਵੀ ਜਾ ਕੇ ਪਿੰਡ 'ਚ ਘਰ ਬਣਾਤਾ ਸਕੂਲ ਬਣਾਤੇ ਕੋਈ ਹੋਰ ਕੁਛ ਆਈਟਮ ਸੋਚਿਆ ਕਿਸੇ ਜਵਾਕ ਆ ਫਿਰਦੇ ਬੀ ਏ ਪੜ੍ਹੇ ਪੜ੍ਹਿਆ ਫਿਰਦੇ ਰੂਣਾ ਦੇ ਕੋਈ ਧੱਕੇ ਖਾਂਦੇ ਫਿਰਦੇ ਨੇ ਕਿ ਨਹੀਂ ਫਿਰਦੇ ਇਹ ਕੋਈ ਨੌਕਰੀ ਮਿਲੀ ਉਹ ਤਾਂ ਕਹਿੰਦੇ ਘਰ ਘਰ ਨੌਕਰੀ ਦੇਤੀ ਮੈਂ ਕਹਿੰਦਾ ਤਾਂ ਹੀ ਤਾਂ ਫਿਰ ਆ ਫਿਰਦੇ ਨੇ ਆ ਪੁੱਛੋ ਵਿਚਾਰੇ ਕੱਛਾਂ ਤੋਂ ਬਗੈਰੀ ਫਿਰਦੇ ਨੇ ਵੀ ਇਹਨਾਂ ਲਵੇ ਕੱਪੜੇ ਵੀ ਨਹੀਂ ਹੈਗੇ ਕਿੱਥੋਂ ਜਮਾਉਣਗੇ ਕੋਈ ਸਮੈਕ ਪੀਣ ਲੱਗ ਗਿਆ ਕੋਈ ਚਿੱਟਾ ਪੀਣ ਲੱਗ ਗਿਆ ਕੋਈ ਚਿੱਟਾ ਪੀਂਦਾ ਕੋਈ ਸਮੈਕ ਪੀਂਦਾ ਗੱਲ ਸੁਣੋ ਮੇਰੀ ਇਹ ਨਸ਼ਾ ਕਿੱਥੋਂ ਵਧਿਆ ਉਹ ਤਾਂ ਕਹਿੰਦੇ ਨਸ਼ੇ ਦਾ ਲੱਕ ਤੋੜਤਾ ਉਹ ਤਾਂ ਹੀ ਤਾਂ ਫਿਰਦੇ ਨੇ ਆ ਦੇਖ ਤੁਸੀਂ ਸੋਚੋ ਵੀ ਲੋ ਤੋੜਤਾ ਕਾਬਦੇ ਚੱਲਦੇ ਨੇ ਉਹਨਾਂ ਦੇ ਵਪਾਰ ਕਰੋੜਾਂ ਅਰਬਾਂ ਰੁਪਈਆਂ ਦਾ ਚੱਲ ਰਿਹਾ ਆਰਾਮ ਨਾਲ ਪਾਈ ਨਾ ਜੇਬ ਚ ਖਾਈ ਜਾਓ ਤੇ ਗੋਲਡੀ ਦਾ ਕਹਿੰਦਾ ਪਿੰਡਾਂ ਚ ਵਿਕਾਸ ਹੀ ਬਹੁਤ ਕੀਤਾ ਉਹਨਾਂ ਬਹੁਤ ਕੀਤਾ ਜੀ ਸਾਰੇ ਦੇਖ ਲਓ ਤੁਸੀਂ ਦੇਖੀ ਚੱਲੋ ਬਸ ਜਿਹਨੇ ਕਰਿਆ ਪਤੀ ਲੱਗੂ ਇੱਥੇ ਆ ਜੂ ਤੁਹਾਡੇ ਲਾਗੇ ਤੇ ਭਗਵੰਤ ਮਾਨ ਤਾਂ ਇਹ ਕਹਿੰਦੇ ਵੀ ਸ਼ਰਾਬ ਪੀਂਦਾ ਸ਼ਰਾਬ ਪੀਂਦਾ ਉਹ ਦੇ ਉਹ ਪੀਣ ਦਾ ਕੀ ਹੈ ਪੀਂਦਾ ਖਾਂਦਾ ਕੋਈ ਹਾਂ ਅਸੀਂ ਕਿਹੜਾ ਨਹੀਂ ਪੀਂਦਾ ਨਹੀਂ ਕਹਿੰਦੇ ਨਹੀਂ ਖਾਂਦੇ ਚਿੱਟੇ ਪੀਂਦੇ ਨੇ ਉਹ ਕਿੱਧਰ ਜਾਂਦੇ ਮੰਤਰੀ ਬਦਲ ਨਹੀਂ ਖਾਂਦਾ ਕਿ ਕੈਪਟਨ ਨਹੀਂ ਖਾਂਦਾ ਕਿਹੜਾ ਨਹੀਂ ਖਾਂਦਾ ਦੱਸੋ ਠੀਕ ਹੈ ਇਹ ਸਾਡੇ ਵਰਗੇ ਗਰੀਬ ਨੇ ਜਿਹੜੇ ਉਹ ਜਹਾਰ ਹੋ ਜਾਂਦੇ ਨੇ ਜਿਹੜੇ ਵੱਡੇ ਨੇ ਬੀਜੇਪੀ ਸਾਰੇ ਖਾਂਦੇ ਨੇ ਜੀ ਉਹ ਫੀਮ ਫੁੱਕੀ ਪੈਸਾ ਫਿਰਦੇ ਆ ਲੜਕਦੇ ਹਾਂ ਭੁੱਕੀ ਫੀਮ ਸਾਰੇ ਖਾਂਦੇ ਨੇ ਉਹ ਕਿਹੜੇ ਬਣੇ ਹੋਏ ਨੇ ਸਾਰੇ ਕੋਈ ਵੀ ਭੁੱਕੀ ਫੀਮ ਦਾ ਨੁਕਸਾਨ ਹੈ ਸਰਕਾਰ ਦਾ ਨੁਕਸਾਨ ਕੀ ਸਾਨੂੰ ਦੇ ਦਿਓ ਅਸੀਂ ਦਾਰੂ ਛੱਡ ਦਾਂਗੇ ਦਾਰੂ ਸਾਡੇ ਸਾਨੂੰ ਦੇ ਦਿਆ ਕਰੋ ਥੋੜ੍ਹਾ ਜਿਹਾ ਨਸ਼ਾ ਦੂਜਾ ਸਾਨੂੰ ਦੂਜਾ ਨਸ਼ਾ ਦੇ ਦੇਣਾ ਇਹ ਕਹਿੰਦੇ ਭੁੱਕੀ ਫੀਮ ਦਾ ਨੁਕਸਾਨ ਬਹੁਤ ਹੈ ਕੌਣ ਕਹਿੰਦਾ ਨੁਕਸਾਨ ਹੈ ਖੂਨ ਜਿਹੜਾ ਮੇਰੇ ਵਰਗੇ ਦਾ ਹੋ ਜਾਂਦਾ ਉਹ ਚਾਲੂ ਕਰ ਦਿਆ ਗਰਮ ਹੋਤੀ ਹੈ ਟੈਕ ਨਹੀਂ ਹੁੰਦਾ ਉਹਦੇ ਨਾਲ ਦਾਰੂ ਨਾਲ ਬੰਦਾ ਮਰਦਾ ਨਹੀਂ ਮਰਦਾ ਇਹ ਲੋਕਾਂ ਨੇ ਬਸ ਪਹਿਲਾਂ ਬਜ਼ੁਰਗ ਫੀਮ ਭੁੱਕੀ ਖਾਂਦੇ ਤੇ ਉਹਨਾਂ ਦੀ ਉਮਰ 125 ਸਾਲ ਹੁੰਦੀ ਸੀ ਕੰਮ ਕਰਦੇ ਗੱਡ ਕੇ ਕਦੇ ਡਿੱਗਿਆ ਹੋਇਆ ਬੰਦਾ ਦੇਖਿਆ ਸੀ ਹੁਣ ਸਪਾਇਕ ਵਾਲੇ ਡਿੱਗੇ ਦਾਰੂ ਵਾਲੇ ਡਿੱਗੇ ਚਿੱਟੇ ਵਾਲੇ ਡਿੱਗੇ ਘਰੇ ਚੋਰੀ ਇੱਕ ਦਿਨ 'ਚ ਜਿਹੜਾ ਚਿੱਟਾ ਹੈ 2000 ਦਾ ਪੀਂਦੇ ਨੇ ਆ ਜਿਹੜੀ ਠੇਕਿਆਂ ਦੀ ਸ਼ਰਾਬ ਹੈ 2 ਨੰਬਰ ਦੀ ਜਿਹੜੀ ਫੀਮ ਭੁੱਕੀ ਬਾਹਰ ਹੋਰ ਸੂਬਿਆਂ 'ਚ ਹੁੰਦੀ ਹੈ ਉਹਦੇ ਤੇ ਉਹ ਨਹੀਂ ਹੋ ਸਕਦੀ 60 ਸਾਲ ਉਮਰ ਘੱਟ ਗਈ ਜੀ ਬੰਦੇ ਦੀ 100 ਸਾਲ ਤਾਂ ਹੁਣ 40 ਸਾਲ ਉਮਰ ਰਹਿ ਗਈ ਅੱਛਾ 60 ਸਾਲ ਉਮਰ ਘੱਟ ਗਈ ਨਹੀਂ ਉਹ ਸਰਕਾਰ ਤਾਂ ਇਹਨੇ ਵੀ ਇਹਦੇ ਨਾਲ ਸਾਨੂੰ ਮਤਲਬ ਲੋਕਾਂ ਦਾ ਫੀਮ ਤੇ ਭੁੱਕੀ ਨਸ਼ਾ ਹੈ ਕਹਿੰਦੇ ਇਹ ਅੱਛਾ ਕਿਹੜੀ ਆ ਸਮਾਇਕ ਆਉਂਦੀ ਹੈ ਨਸ਼ਾ ਨਹੀਂ ਕਿਹੜੀਆਂ ਗੋਲੀਆਂ ਨੇ ਇਹ ਫੀ ਭੁੱਕ ਜਿਹਦਾ ਇਹਨਾਂ ਨੇ ਬੈਨ ਲਾਤਾ ਆਹ ਗੋਲੀਆਂ ਸਰੇਆਮ ਕਿੱਥੋਂ ਆਉਂਦੀਆਂ ਨੇ ਇਹ ਅੱਛਾ ਆਹ ਦਾਰੂ ਵੇਚਦੀ ਆ ਫਾਇਦੇ ਦਾ ਕੁਛ ਨਹੀਂ ਇਹ ਤਾਂ ਸਰਕਾਰਾਂ ਕੋਈ ਸਾਨੂੰ ਤਾਂ ਕੋਈ ਚੱਜ ਦੀ ਨਹੀਂ ਹੈਗੀ ਇਹ ਸਰਕਾਰ ਹੁਣ ਤੁਹਾਡੇ ਹਿਸਾਬ ਨਾਲ ਕਿਹਨੂੰ ਬਣਾਉਣਾ ਚਾਹੀਦਾ ਦੇਖੋ ਕਿਹੜਾ ਹੋਊਗਾ ਭਗਵੰਤ ਮਾਨ ਆ ਗਿਆ ਭਗਵੰਤ ਜਾਊ ਫਿਰ ਉਹ ਬਣੂਗਾ ਵੀ ਬਣੂਗਾ ਆਉਣਗੇ ਲੋਕ ਵੋਟਾਂ ਵਾਧੂ ਭਗਵੰਤ ਮਾਨ ਨੂੰ ਕਿਵੇਂ ਦੇਖਦੇ ਹੋ ਮੁੱਖ ਮੰਤਰੀ ਦਾ ਚਿਹਰਾ ਹੁਣ ਦੇਖਾਂਗੇ ਹਲੇ ਹਲੇ ਤਾਂ ਦੇਖਦੇ ਹਾਂ ਸਰਕਾਰ ਸਾਨੂੰ ਵਧੀਆ ਮਿਲਣੀ ਚਾਹੀਦੀ ਹੈ ਸਾਨੂੰ ਭਗਵੰਤ ਮਾਨ ਤੱਕ ਮਾਨ ਨਹੀਂ ਕਿਸੇ ਹੋਰ ਅਗਰ ਸਾਨੂੰ ਤਾਂ ਸਰਕਾਰ ਵਧੀਆ ਚਾਹੀਦੀ ਹਾਂ ਵਧੀਆ ਆਵੇ ਕੋਈ ਮਰਜ਼ੀ ਆ ਜੇ ਮੰਤਰੀ ਆਵੇ ਹਾਂ ਕੋਈ ਮਰਜ਼ੀ ਆ ਜੇ ਹਾਂ ਪਿੰਡ 'ਚ ਕੰਮ ਕਰਨੇ ਚਾਹੀਦੇ ਸਾਰੇ ਨੌਕਰੀ ਦੇ ਆ ਫਿਰਦੇ ਨੇ ਵਿਚਾਰੇ ਕੀ ਕਰੀਏ ਇਹਨਾਂ ਨੂੰ ਨਹੀਂ ਤੁਸੀਂ ਪੈ ਦਿੰਦੇ ਗੜ 'ਚ ਗੁੱਠਾ ਦੇ ਕੇ ਲੈਣਗੇ ਜ਼ਮੀਨ ਵੇਚਾਂਗੇ ਵਿਕਦੀ ਆ ਕਿ ਨਹੀਂ ਵਿਕਦੀ ਹੁਣ ਸਾਰੇ ਜ਼ਿਮੀਂਦਾਰਾਂ ਨੂੰ ਪੁੱਛ ਵੀ ਕਿੰਨੀ ਕਿੰਨੀ ਰਹਿ ਗਈ ਅੱਗੇ ਕਿੰਨੀ ਦੀ ਜ਼ਮੀਨ ਹੋਰ ਚਿੱਟਾ ਲੈਂਦੇ 2000 ਦਾ ਕੋਈ 500 ਦਾ ਕੋਈ 1000 ਦਾ ਪੀਂਦਾ ਕਿ ਨਹੀਂ ਪੀਂਦਾ ਚੋਰੀ ਵੱਧ ਗਈ ਕੀ ਚੀਜ਼ ਨਹੀਂ ਵਧੀ ਦੱਸੋ ਨਾਲੀਆਂ ਪਈਆਂ ਨੇ ਪਈਆਂ ਨੇ ਕਾਲੀਆਂ ਨਾਲ ਵੀ ਰਹਿਆ ਕਾਂਗਰਸ ਨਾਲ ਰਹਿਆ ਪਈਆਂ ਨਾਲੀਆਂ ਨਹੀਂ ਗਲੀਆਂ ਗਲੀਆਂ ਨਾਲੀਆਂ ਦੀ ਗੱਲ ਕਰ ਦਿੰਦੇ ਆ ਗਲੀਆਂ ਨਾਲੀਆਂ ਤੋਂ ਬਿਨਾਂ ਵੀ ਕੋਈ ਵਿਕਾਸ ਹੈਗਾ ਕਿ ਹੋਰ ਹੈ ਨਹੀਂ ਉਹ ਸਭ ਕੁਝ ਹੋਇਆ ਜੀ ਸਾਰਾ ਕੁਝ ਹੋਇਆ ਬਹੁਤ ਗਲੀ ਨਾਲੀ ਗਲੀਆਂ ਨਾਲੀਆਂ 70 ਸਾਲਾਂ ਦੀਆਂ ਬਣਾਤੇ ਦੋ ਸਾਡੇ ਟੁੱਟੇ ਹੋਏ ਸੀਗੇ ਉਹ ਸਟੇਡੀਅਮ ਬਣਾਤਾ ਬਹੁਤ ਟੌਪ ਦਾ ਤੂੰ ਜਾਣਾ ਯਾਤਰਾ ਮੁੰਡਾ ਜਾਂਦਾ ਗੋਲ ਨਹੀਂ ਜਾਵੇ ਖੇਡਣ ਤੁਸੀਂ ਜਾਣਾ ਸਿਵਿਆ ਕੌਣ ਜਾਊ ਇੱਕ ਮਿੰਟ ਕਦੋਂ ਕਿਹੜੇ ਪਿੰਡ ਦੇ ਸਿਵੇ ਨੇ ਉੱਥੇ ਜਾਂ ਉੱਥੇ ਨਸ਼ਾ ਉੱਧਰ ਹੁੰਦਾ ਜਾਂ ਉੱਧਰ ਉੱਥੇ ਕੌਣ ਜਾਂਦਾ ਇਹ ਤਾਂ ਕਹਿ ਦੇਣਾ ਅਸੀਂ ਸਟੇਡੀਅਮ ਬਣਾਤਾ ਫਲਾਣਾ ਫੋਟੋਆਂ ਦਾ ਅਸੀਂ ਬਹੁਤ ਲਾ ਸਕਦੇ ਹਾਂ ਉੱਥੇ ਬਣਾਤੇ ਉਹ ਇੱਥੋਂ ਪਿੰਡ ਤੋਂ ਕੀ ਲੈਣਾ ਜੀ ਅਸੀਂ ਜਵਾਕਾਂ ਨੂੰ ਖੇਡਾਂ ਬਣਾ ਦਾਂਗੇ ਕੋਈ ਖੇਡਾਂ ਲਾ ਸਾਡੇ ਇੱਕ ਮਿੰਟ ਇੱਥੋਂ ਸਾਡੇ ਘਰ ਤੋਂ ਅੱਧਾ ਇੱਕ ਮਿੰਟ ਤੁਸੀਂ ਸਪੋਰਟਰ ਗੋਲਡੀ ਦੇ ਸਪੋਰਟਰ ਹਾਂਜੀ ਹਾਂਜੀ ਬਿਲਕੁਲ ਨਸ਼ਾ ਖਤਮ ਹੋ ਗਿਆ ਪੰਜਾਬ 'ਚ
ਨਸ਼ਾ ਤਾਂ ਖਤਮ ਹੋ ਰਿਹਾ ਜੀ। ਲੱਕ ਤੋੜਨ ਦੀ ਗੱਲ ਕੀਤੀ ਸੀ ਵਧੀਆ ਤੋੜਤਾ ਜੀ। ਕਿੰਨਾ ਟੁੱਟਿਆ? ਕਾਫੀ ਟੁੱਟਿਆ ਜੀ। ਦਵਾਈ ਲੋਕ ਕਹਿੰਦੇ ਮਿਲਦਾ ਨਹੀਂ, ਦਵਾਈਆਂ ਹਸਪੀਟਲ ਚ ਕਾਦੀ ਮਿਲਦੇ ਨਹੀਂ, ਨਸ਼ਾ ਛਡਾਉਣ ਦੇ ਮਿਲਦੇ ਨਹੀਂ। ਨਹੀਂ ਬਿਲਕੁਲ ਨਹੀਂ ਕਪੜਾ ਸਿਹਤਮੰਦ। ਨਹੀਂ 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 ਨਹੀਂ, ਇਹ ਤਾਂ ਝੂਠੀਆਂ, ਇਹ ਤਾਂ ਝੂਠੀਆਂ ਗੱਲਾਂ ਨੇ, ਖਬਰਾਂ ਆਈਆਂ। ਇਹ ਤਾਂ ਐਲੀਗੇਸ਼ਨ ਵਿਰੋਧੀ ਪਾਰਟੀ ਲਾਉਂਦੀਆਂ ਨੇ, ਵਿਰੋਧੀ ਪਾਰਟੀਆਂ। ਇਹ ਕਹਿੰਦੇ ਟੈਲਾਂ ਚ ਕਮਿਸ਼ਨ ਖਾਦਾ ਗੋਲਡੀ, ਬਿਲਕੁਲ ਵੀ ਨਹੀਂ ਖਾਦਾ ਜੀ। ਕੋਈ ਇੱਕ ਬੰਦਾ ਕਹੇ ਘਰ ਨੌਕਰੀ, ਇਹਦੇ ਕੋਲ ਕੀ ਸਬੂਤ ਹੈ? ਘਰ ਘਰ ਨੌਕਰੀ ਦਾ ਵਾਅਦਾ ਕੀਤਾ ਸੀ। ਹਾਂ ਮਿਲ ਰਹੀਆਂ ਨਹੀਂ ਜੀ। ਕਿਹਨੂੰ ਕਿਹਨੂੰ ਮਿਲੀਆਂ? ਕਈ ਕਈ ਮਿਲੀਆਂ ਨੇ, ਕਿਸੇ ਨੂੰ ਮਿਲੀ ਪਿੰਡ ਚ? ਆਪਣੇ ਪਿੰਡ ਮਿਲੀ ਹੈ ਕਿ ਤੁਹਾਨੂੰ ਦੱਸ ਦੂੰ? ਮਿਲੀ ਹੈ ਕਿਹਨੂੰ? ਮਿਲੇ ਨਾਮ ਮਿਲੀਆਂ, ਨਾਮ ਤਾਂ ਲੋ ਸਾਡੇ ਪਿੰਡ ਦੇ ਮੁੰਡਾ ਜੀ, ਉਹਨੇ ਮਿਲੀ 10 ਨਾਮ 10 ਮਿਲੀ 10 ਨਾਮ ਹੁਣ ਅਸੀਂ 10 ਨਾਮ ਅਸੀਂ ਹੁਣ ਲਿਸਟ ਥੋੜੀ ਦੱਸ ਦਿੰਦੇ ਜੀ। ਮਿਲ ਰਹੀ ਹੈ ਜੀ, ਐਂ ਤਾਂ ਪਤਾ ਹੁੰਦਾ ਫਲਾਣਾ ਮੁੰਡਾ ਲੱਗ ਗਿਆ ਪਿੰਡ ਦੀ। ਪਿੰਡ ਦੀ ਇੱਕ ਤਾਂ ਹਰਪਾਲ ਦੇ ਮੁੰਡੇ ਨੇ ਮਿਲੀ ਹੈ ਜੀ, ਨਾਮ ਵਿੱਕੀ ਆ ਉਹਦਾ। ਹਾਂ ਹੋਰ ਵੀ ਦੱਸ ਕਿਹੜੇ ਮੈਂ ਜਾਂ ਤਾਂ ਸਾਨੂੰ ਕਹਿ ਕੇ ਆਇਓ ਤੁਸੀਂ, ਅਸੀਂ ਲਿਸਟ ਬਣਾ ਕੇ ਰੱਖਾਂਗੇ ਜੀ ਭਾਜੀ। ਕਿਹੜੇ ਮਹਿਕਮੇ 'ਚ? ਆ ਮਾਸਟਰ ਡੀਪੀ ਮਾਸਟਰ ਲੱਗਿਆ ਜੀ, ਉਹ ਪੱਕਾ ਲੱਗ ਗਿਆ। ਹਾਂਜੀ ਪੱਕਾ ਲੱਗ ਗਿਆ ਜੀ, ਠੀਕ ਹੈ। ਹਾਂਜੀ ਹਾਂਜੀ, ਆਪਣੇ ਪਿੰਡ ਦਾ ਕੌਣ? ਕਿਹੜੇ ਪਾਲ ਦਾ? ਹਰਪਾਲ ਬਿਜਲੀ ਵਾਲੇ ਦਾ। ਹੋਰ ਵੀ ਦਵਾਂਗੇ, ਸਾਨੂੰ ਪੁੱਛ ਲਓ ਅਸੀਂ। ਇੱਕ ਮਿੰਟ ਬਾਈ, ਰੇਤਾ ਰੇਤਾ ਸਸਤਾ ਮਿਲਦਾ? ਰੇਤਾ ਸਸਤਾ ਹੋ ਗਿਆ ਜੀ ਅੱਗੇ ਨਾਲੋਂ। ਆਪਾਂ ਕਿਹੜੀ ਦੁਕਾਨ ਤੇ ਚੱਲ ਗਏ? ਕਹਿੰਦੇ ਮਿਲਦਾ ਹੀ ਮਹਿੰਗਾ, ਕਹਿੰਦੇ ਉਹੀ ਰੇਟ। ਐਵੇਂ ਲੋਕਾਂ ਦੇ ਵਿਰੋਧੀ ਪਾਰਟੀ ਦਾ ਕੀ ਹੈ ਜੀ ਹੁਣ ਜਿਹੜਾ ਇੰਨਾ ਕੁਛ ਦਰਵੀ? ਰੇਤਾ ਰੇਤਾ ਸਸਤਾ, ਰੇਤਾ ਸਸਤਾ ਹੋ ਗਿਆ ਨਾ ਜੀ? ਕੋਈ ਉਹ ਨਹੀਂ ਨਾ ਸਾਡੇ, ਕੋਈ ਰੇਤਾ ਨਹੀਂ ਸਾਡੇ, ਹੋਈ ਨਾ ਸਸਤਾ ਕੁਛ ਨਹੀਂ। ਵੀਰ ਜੀ ਇੱਧਰ ਸੁਣੋ, ਇੱਥੋਂ ਅਸੀਂ 2 ਕਿਲੋਮੀਟਰ ਚੱਲ ਪੈਣੇ ਆ। ਕਿਵੇਂ ਇਹਦਾ ਜੀ ਕੋਈ ਕਰਦਾ? ਨਹੀਂ ਪੁੱਛ ਰਹੇ ਹਾਂ ਵੀ ਕੀ ਲੱਗਦਾ ਮੋਟਾ, ਵੋਟਾਂ ਦਾ ਕੀ ਮਾਹੌਲ ਹੈ? ਵੋਟ ਲੋਟਾ ਲੋਟਾ? ਹਾਂ ਹਾਂ, ਕਿਵੇਂ ਆ? ਵਧੀਆ ਲਾ ਦੇ ਬਾਬਾ ਮਾੜਾ ਜਿਹਾ, ਠੰਡ ਕੋਈ ਨਹੀਂ। ਨਾ ਨਾ ਲੋਟਾ ਵਧੀਆ ਵਧੀਆ। ਕੀ ਕੌਣ ਲੱਗਦਾ ਵੀ ਕੌਣ ਜਿੱਤੂ? ਚਿੱਤੂ? ਹਾਂ ਆਮ ਪਾਰਟੀ ਜਿੱਤਣਗੇ। ਭਗਵੰਤ ਮਾਨ ਆ ਰਿਹਾ? ਕੋਈ ਨਾ, ਆਪਣਾ ਕੁਝ ਸਮਝਗੇ। ਭਗਵੰਤ ਮਾਨ? ਹਾਂ। ਅੱਛਾ ਉਹ ਲੜਨ ਆ ਰਿਹਾ ਤੁਹਾਡੇ ਹਲਕੇ ਚੋਂ? ਅੱਛਾ ਠੀਕ ਹੈ, ਠੀਕ ਹੈ। ਹਾਂ ਹਾਂ, ਜੇ ਤਾਂ ਆਉਂਗੇ ਉਹਨੂੰ ਅਸੀਂ ਦੇਵਾਂਗੇ। ਹਾਂ ਕੋਈ ਨਾ, ਲੋਕ ਤਾਂ ਕਹਿੰਦੇ ਵੀ ਉਹਨੇ ਕੰਮ ਕੁੰਮ ਕੀਤੇ ਨਹੀਂ ਉਹਨੇ। ਕੌਣ ਜੀ? ਦੂਜੀਆਂ ਪਾਰਟੀਆਂ ਉਹਦੀਆਂ? ਨਾ ਬਥੇਰੇ ਕੰਮ ਕਰੇ ਨੇ, ਬਥੇਰੇ ਕੰਮ ਕੀਤੇ। ਹਾਂ ਹਾਂ, ਬਾਹਰ ਤਾਂ ਦੇਖਿਆ। ਹਾਂ ਬਹੁਤ ਪੂਰਾ ਚੱਲਦਾ ਕੰਮ। ਹਾਂ ਹਾਂ ਹਾਂ, ਭਗਵੰਤ ਮਾਨ ਦਾ ਦਫ਼ਤਰ ਕਿੱਥੇ ਹੈ? ਭਗਵੰਤ ਮਾਨ ਦਫ਼ਤਰ ਤਾਂ ਤੁਹਾਡੇ ਹਲਕੇ ਵਾਲਿਆਂ ਨੂੰ ਪਤਾ ਹੋਊ, ਮੈਨੂੰ ਤਾਂ। ਅੱਛਾ ਹਲਕੇ ਆਇਆ? ਹਾਂ ਠੀਕ ਹੈ ਆਪਣੇ ਕਿਹੜਾ ਡੋਬਣਾ ਹੈ ਟੋਬੇ ਦਾ ਵੀ ਪਹਿਲੇ ਪਾਸੇ ਦੀ ਜਾ ਕੇ ਨਾ ਆਪਾਂ ਟੋਬਿਆਂ ਦੇ ਵੀਰੇ ਰਾਹ ਤੁਰਨ ਵਾਲੀ ਦੇਖ ਲਓ, ਟੋਬਿਆਂ ਦੀ ਗੱਲ ਨੀ, ਤੁਰਨ ਵਾਲੀ ਰਾਹ ਦੇਖ ਲਓ ਬਸ, ਅਸੀਂ ਹੋਰ ਨਹੀਂ ਕਹਿੰਦੇ, ਤੁਰਨ ਵਾਲੀ ਦੇਖ ਲਓ ਐਂ ਦੀ ਆ ਕੇ। ਹਾਂ ਸਾ ਇੱਧਰ ਹੀ ਪਿੰਡ ਤੋਂ ਤੁਸੀਂ ਤੁਰਪੋ, ਜੇ ਤੁਸੀਂ ਸਿੱਧੇ ਤੁਰ ਪਏ ਤਾਂ ਮੈਨੂੰ ਕਹਿ ਦਿਓ ਵੀ ਹਾਂ ਅਸੀਂ ਦਾਹਾਂ ਨੂੰ ਮੂੰਹ ਚੱਕ ਕੇ ਅੱਖਾਂ ਮੀਚ ਕੇ ਤੁਰਪੀ। ਵੀਰੇ ਜੇ ਤੇਰੇ ਅੱਖਾਂ ਖੁੱਲੀਆਂ ਤੁਰ ਸੜਕ ਤੇ ਕਰਵਾ ਕੇ ਸਾਨੂੰ ਨੀਵੇਂ ਥਾਂ ਖੜਾ ਦੀ, ਕਿੱਥੇ ਕਹੇਗਾ ਅਸੀਂ ਉੱਥੇ ਵੋਟ ਪਾ ਦਾਂਗੇ? ਜੇ ਨਹੀਂ ਅਸੀਂ ਉਹ ਸਾਡੇ ਕਰਕੇ ਪਾ ਦਿੰਦੇ। ਸਾਨੂੰ ਇੱਕ ਗੱਲ ਦੱਸੋ, ਚਲੋ ਕੋਈ ਨੀ, ਸਪੋਰਟ ਤੁਸੀਂ ਸਪੋਰਟਰ ਗੋਲਡੀ ਦੇ ਦੋ ਹੀ ਮਿਲੇ ਹੈ, ਐਂਟੀ ਵਾਲੇ ਮਿਲੇ? ਸਾਰੀ ਗੋਲਡੀ ਨੇ ਜੀ, ਇਹ ਜਾਣ ਕੇ ਬਸ ਇਹਨਾਂ ਦੀ ਪੜਾ ਸਾ ਰੌਲਾ ਪਾਉਂਦੇ ਨੇ। ਹੋਰ ਭਗਵੰਤ ਮਾਨ, ਭਗਵੰਤ ਮਾਨ ਕਰੀ ਜਾਂਦੇ, ਇਹ ਤਾਂ ਜਾਣ ਕੇ ਕਰਦੇ ਨੇ ਜੀ। ਵੋਟਾਂ ਤਾਂ ਗੋਲਡੀ ਨੂੰ ਪੈਣੀਆਂ ਸਾਰੀਆਂ। ਹਾਂ ਝਾੜੂ ਨੂੰ ਪਾਵਾਂਗੇ, ਝਾੜੂ ਨੂੰ, ਇੱਕ ਠੋ ਕੱਢ ਕੇ ਝਾੜੂ ਨੂੰ ਪਾਵਾਂਗੇ, ਸੱਤ ਚ ਕੱਢ ਕੇ ਪਾਵਾਂਗੇ। ਹਾਂ ਦੱਸ ਬੰਦੇ ਕਹਿੰਦਾ ਗੋਲਡੀ ਦੇ ਬੰਦੇ, ਲੈ ਲੈ ਲੈ, ਉਹ ਤਾਂ ਕਹੂਗਾ ਹੀ, ਅਸੀਂ ਤਾਂ ਕੱਢ ਕੇ ਬੰਦੇ ਸਾਰੇ ਗੋਲਡੀ ਕੱਢ ਕੇ ਕੱਢ ਕੇ ਇੱਕ ਬੰਦੇ ਕਹਿ ਨਾਲ ਸਾਰੇ ਥੋੜਾ ਹੋ ਜਾਗੇ ਇੱਕ ਬੰਦੇ ਨਾਲ। ਉਹ ਆ ਕੱਲਾ ਉਹ ਬੈਠਾ, ਉਹ ਕਹਿੰਦਾ ਵੋਟ ਹੀ ਗੋਲ ਕੰਮ ਹੀ ਵਾਲੇ ਕੀਤੇ, ਕੰਮ ਕੰਮ ਕੀਤੇ ਕਾਹੀ ਡਾਇਰ ਕਿ ਬਹੁਤ ਹੋਇਆ ਪਿਆ। ਬਾਪੂ ਕਿਵੇਂ ਕਹਿੰਦੇ ਚੰਨੀ ਨੇ ਕੰਮ ਬਹੁਤ ਕੀਤੇ? ਕਹਿੰਦੇ ਚੰਨੀ ਕਰ ਦਿੱਤਾ ਕੰਮ ਉਹਨੇ, ਕਿਹੜੇ ਉਹਨੇ ਵਾਅਦੇ ਪੂਰੇ ਕਰਤੇ? ਕਰ ਰਹੇ ਨੇ ਕੋਈ? ਉਹ ਕਹਿੰਦੇ ਸਾਰੇ ਮਸਲੇ ਹੱਲ ਹੋ ਗਏ, ਮਸਲੇ ਹੱਲ ਹੋਏ, ਰਿਸ਼ਤੇਦਾਰ ਤਾਂ ਸਾਰੇ ਫੜ ਲਏ ਉਹਦੇ ਪੈਸਿਆਂ ਚ ਚੰਨੀ ਦੇ। ਸਾਡੇ ਸਕੂਲ ਦਾ ਕਹਿੰਦੇ ਵੀ ਉੱਧਰ ਸਕੂਲ ਕਰਾਵਾਂਗੇ ਅਸੀਂ, ਇੱਥੇ ਵਾਅਦਾ ਕਰਕੇ ਗਿਆ ਸੀ, ਮੁੜ ਕੇ ਮੂੰਹ ਵੀ ਨਹੀਂ ਦਿਖਾਇਆ ਉਹਨੇ। ਹਾਂ ਨਹੀਂ, ਜਿਹੜਾ ਕੈਪਟਨ ਕਹਿੰਦਾ ਮੈਂ ਸਾਰੇ ਕੰਮ ਕਰ ਗਿਆ, ਕੈਪਟਨ ਵੀ ਕਹਿੰਦਾ 90% ਕੰਮ ਕਰਦੇ। ਕੈਪਟਨ ਤਾਂ ਫਿਰ ਕੁਛ ਪਹਿਲਾਂ ਕਹਿ ਗਿਆ, ਸਾਰੇ ਯਾਰ ਮੁੰਡੇ ਦੇ ਕੇ ਤੋੜਦੇ ਨੇ, ਹਰੇਕ ਨੂੰ ਮੁੰਡੇ ਦੇ ਕੇ ਤੋੜਦੇ ਨੇ, ਹਰੇਕ ਨੂੰ ਮੁੰਡੇ ਦੇ ਕੇ ਤੋੜਦੇ ਨੇ। ਤੇ ਜਿਹੜਾ ਕਹਿੰਦੇ ਨਸ਼ੇ ਦਾ ਲੱਕ ਟੁੱਟ ਗਿਆ, ਲੱਕ ਵਧੀਆ, ਲੱਕ ਕਿੱਥੋਂ ਟੁੱਟ ਗਿਆ? ਲੱਕ ਸਾਡੇ 4-5 ਸਮੇਂ ਪੋਲਾਂ ਤੇ ਦਾਰੂ ਹੁੰਦੀ ਆ। ਹੋਰ ਤੇ ਜਿਹੜਾ ਕਹਿੰਦੇ ਵੀ ਘਰ ਘਰ ਨੌਕਰੀ ਦੇਤੀ? ਹਾਂ ਤਾਂ ਬਹੁਤ ਦਿੱਤੀ ਸਾਨੂੰ ਤਾਂ। ਬਾਬਾ ਜੀ ਤੁਹਾਡੇ ਹਲਕੇ ਤੋਂ ਭਗਵੰਤ ਮਾਨ ਨੂੰ ਉਮੀਦਵਾਰ ਉਤਾਰਤਾ, ਕਿਵੇਂ ਲੱਗਿਆ? ਲੋਟਾ ਲੋਟਾ, ਹਾਂ ਜਿੱਤ ਜੂਗਾ। ਦੇਖੋ ਕੀ ਮਾਹੌਲ ਕੀ ਹੈ ਇੱਥੋਂ ਦਾ, ਪਹਿਲਾਂ ਗੋਲਡ ਹੀ ਰਿਹਾ MLA, ਹੁਣ ਭਗਵੰਤ ਮਾਨ ਆ ਗਿਆ ਟੱਕਰ ਦੇ ਵਿੱਚ, ਬਸ ਰੱਬੇ ਜਾਣਦਾ ਹੁਣ, ਰੱਬੇ ਜਾਣਦਾ, ਰੱਬ ਹੀ ਜਾਣਦਾ। ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਨੇ ਮੁੱਖ ਮੰਤਰੀ ਅੱਜ ਕੇ ਚਿਹਰਾ ਲਾਉਣ ਤੋਂ, ਤੁਹਾਡਾ MP ਹੈ, ਕਿਵੇਂ ਲੱਗਦਾ? ਠੀਕ ਹੈ ਠੀਕ ਹੈ ਠੀਕ ਹੈ।
ਪਊਗਾ ਫਰਕ ਹੁਣ? ਹਾਂਜੀ ਫਰਕ ਤਾਂ ਪਊਗਾ। ਨਹੀਂ ਧੂਰੀ ਦੇ ਵਿੱਚੋਂ ਫਿਰ ਐਤਕੀ ਕਿਉਂ? ਧੂਰੀ ਵਾਲੇ ਕਿਹਨੂੰ ਚਾਹੁੰਦੇ ਆ? ਧੂਰੀ ਵਾਲਿਆਂ ਦਾ ਕੀ ਮਾਣਾ? ਧੂਰੀ ਵਾਲੇ ਤਾਂ ਭਗਵੰਤ ਮਾਨ ਨੂੰ ਹੀ ਚਾਹੁੰਗੇ। ਭਗਵੰਤ ਮਾਨ ਨੂੰ ਚਾਹੁੰਦੇ? ਹਾਂਜੀ ਹਾਂਜੀ। ਤੇ ਗੋਲਡੀ ਦਾ ਕੀ ਬਣੂ ਫਿਰ? ਗੋਲਡੀ ਦਾ ਤਾਂ ਕੀ ਬਣਨਾ ਜੀ? ਗੋਲਡੀ ਤਾਂ ਫਿਰ 5 ਸਾਲ ਕਰ ਗਿਆ ਉਹਦੇ ਪੂਰੇ ਕਰ ਗਿਆ ਪੂਰੇ। ਹਾਂ ਸਾਡੀ ਪੂਰੀ ਸਪੋਰਟ ਹੈ ਜੀ ਸਾਡੀ ਭਗਵੰਤ ਮਾਨ ਨੂੰ। ਭਗਵੰਤ ਮਾਨ ਹਾਂ, ਜਦੋਂ ਦੇ ਸ਼ੁਰੂ ਹੋਏ ਉਦੋਂ ਝਾੜੂ ਪਾਰਟੀ ਨੂੰ ਵੋਟ ਪਾਉਣੇ। ਹੁਣ ਕੰਮ ਕੀਤਾ ਭਗਵੰਤ ਮਾਨ ਨੇ? ਭਗਵੰਤ ਮਾਨ ਨੇ ਉਰੇ ਸਕੂਲ ਨੂੰ ਗ੍ਰਾਂਟ ਵਗੈਰਾ ਦਿੱਤੀਆਂ ਨੇ, ਜਿੰਨਾ ਐਮ ਪੀ ਬਣਦਾ ਸੀ ਸਕੂਲ ਨੂੰ ਆਇਆ, ਹੋਰ ਉਸ ਦੇ ਵਿੱਚ ਆਇਆ ਜੀ। ਵਧੀਆ ਉਹਨਾਂ ਨੇ ਉਹ ਕਰੀ ਆ। ਹਾਂ ਹਾਂ ਹਾਂ, ਸਾਡੀ ਫੁੱਲ ਸਪੋਰਟ ਹੋਊਗੀ ਜੀ, ਫੁੱਲ ਸਪੋਰਟ ਹੋਊਗੀ। ਹਾਂ, ਭਗਵੰਤ ਮਾਨ ਨੂੰ ਤਾਰਤਾ ਤੁਹਾਡੇ ਹਲਕੇ ਤੋਂ, ਕਿਵੇਂ ਲੱਗਦਾ? ਠੀਕ ਹੈ ਠੀਕ। ਸਪੋਰਟ ਕਿਵੇਂ ਰਹੂਗੀ? ਭਗਵੰਤ ਮਾਨ ਦਾ ਜਦ ਮਰਜ਼ੀ ਲੈ ਜਾਓ। ਸਾਰੀ ਭਗਵੰਤ ਮਾਨ ਕੀ ਕਾਰਨ ਕੀ ਹੈ ਵੀ ਉਹਦੇ ਨਗਾ ਤੋਂ ਸਾਰੇ ਕਾਰਨ ਕੀ ਹੈ? ਧੂਰੀ ਸ਼ਹਿਰ ਦਾ ਮੁੱਖ ਮੰਤਰੀ ਬਣ ਰਿਹਾ, ਇਹਦਾ ਵਿਕਾਸ ਹੋ ਜੂਗਾ, ਧੂਰੀ ਸ਼ਹਿਰ ਦਾ ਵਿਕਾਸ ਨੀ ਹੋ ਰਿਹਾ। ਪੱਕੀ ਸੜਕ ਬਣਵਾਵਾਂਗੇ, ਬੀਹੀ ਤੇ ਜਾ ਕੇ ਦੇਖੋ ਵੀ ਕਿੰਨੇ ਕਿੰਨੇ ਖੱਬੇ ਖੋਰੇ ਨੇ ਸੜਕ ਆ ਗਈ, ਇਹ ਵੀ ਇਹੀ ਖੜੀ ਆ ਸਿਰਫ ਇਸੇ ਕਰਕੇ ਵੀ ਝਾੜੂ ਵਾਲੀ ਆ। ਤੇ ਫਿਰ ਜਿਵੇਂ ਪਹਿਲਾਂ ਹੁਣ ਕਾਂਗਰਸ ਕਹਿੰਦੀ ਸੀ ਅਸੀਂ ਤਾਂ ਘਰ ਘਰ ਨੌਕਰੀ ਦਿੱਤੀ ਦਿੱਤੀ ਸੀ ਕੈਪਟਨ ਸਾਹਿਬ, ਉਹ ਦੇਖ ਕੇ ਗਏ ਨੇ, ਉਹ ਕਹਿੰਦੇ ਖਰੀ ਕਿੰਨੇ 18-20 ਲੱਖ ਰੁਪਇਆ ਲੱਗੂ, ਕਹਿੰਦੇ ਲੱਗਣਾ ਨੀ ਵੱਡੀ ਆ ਕਹਿੰਦੇ। ਹਾਂ, ਪੈਨਸ਼ਨਾਂ ਵੀ ਮਿਲਣ ਲੱਗ ਗਿਆ, ਰਿਟਾਇਰਮੈਂਟ ਹੋ ਗਈ ਨਾ, ਸਰਵਿਸ ਪੂਰੀ ਹੋ ਗਈ 5 ਸਾਲਾਂ 'ਚ। ਇੱਕ ਗੱਲ ਹੋਰ ਦੱਸਿਓ, ਸਾਰਿਆਂ ਦੇ ਕਰਦੇ, ਇੱਕ ਗੱਲ ਹੋਰ ਦੱਸਿਓ, ਇੱਕ ਨਹੀਂ ਸਹੀ ਚਿੱਟਾ ਖਤਮ ਕਰਤਾ, ਲੱਕ ਤੋੜਤਾ ਕੈਪਟਨ ਸਾਹਿਬਾਂ ਦੇ? ਚਿੱਟਾ ਦਾ ਇਹ ਦੱਸਦੇ ਨੇ ਵੀ ਲਾਉਂਦੇ ਕਿਵੇਂ ਹੁੰਦੇ ਨੇ। ਡੋਡੇ ਬੀਜਿਆ ਕਰਾਂਗੇ ਆਪਦੇ ਬਿਸਵਾ ਬਿਸਵਾ ਖੇਤ ਚ ਆਪਦੇ ਚ, ਕਿਵੇਂ ਹੱਥਾਂ ਨਾਲ ਬੀਜਾਂਗੇ ਜਿਵੇਂ ਵੋਟ ਪਾਵਾਂਗੇ। ਹਾਂ ਪੱਕੀ। ਉਹਦਾ ਕੀ ਫਾਇਦਾ? ਕਿਉਂ ਫਾਇਦਾ? ਕੰਮ ਕਰਾਉਂਦੀ ਹੈ। ਅੰਦਰ ਵੀ ਬਾਬੇ ਬੈਠੇ ਗੱਲਬਾਤ ਕਰਦਾ, ਕਿਵੇਂ ਆ ਜੀ ਭਗਵੰਤ ਮਾਨ ਨੂੰ ਹੁਣ ਤੁਹਾਡੇ ਇੱਥੇ ਉਮੀਦਵਾਰ ਤਾਰਤਾ, ਕੀ ਮਾਹੌਲ ਹੈ? ਠੀਕ ਹੈ ਜੀ, ਵਧੀਆ ਵਧੀਆ। ਕਿਵੇਂ ਆ, ਜਿੱਤੂਗਾ? ਦੇਖੋ ਜਿੱਤ ਤਾਂ ਸਹੀ ਹੈ।